अपनी जिंदगी की वो घटना मैं तुहानू दसन लग्या दिलों तुहाडे लई भी ये बहुत हैरान करन होएगी। मैं उन्होंने आख्या सर जसवंत सिंह तुसीं ये बुढ़ी लीडरशिप की गल कीती है, तुसीं इस तरह करो भी सारिया खाड़कू जथेबंदियां नाल सलाह करके ना मैनू भी गुरसिख लिया दिओ जिन्हां चों सूई ना निकले। चले गए नहीं आए मुड़ के। ਤੁਸੀਂ ਸਾਡੀ ਵੀ ਬੇਇੱਜ਼ਤੀ ਕਰਾਓਗੇ ਤੇ ਕਿਸੇ ਨਹੀਂ ਹੋਣਾ ਕੁਛ, ਇਹ ਬਿਲਕੁਲ ਫੇਲ ਕਰ ਦੇਣਾ, ਸਰਕਾਰ ਨੂੰ ਚੱਲਣ ਦੇਣਾ ਕਿਤੇ। ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਵੀ ਕਿਹਾ ਨਾਲ ਜਾਂ ਸ਼੍ਰੋਮਣੀ ਕਮੇਟੀ? ਹਾਂਜੀ ਹਾਂ, ਸਾਰਿਆਂ ਨੂੰ ਆਖਿਆ। ਮੈਨੂੰ ਉਸ ਵਜ਼ੀਰ ਨੇ ਬਾਅਦ ਵਿੱਚ ਆਖਿਆ ਸਿੰਘ ਜਹੇਦਾਰ ਸਾਹਿਬ ਸਾਨੂੰ ਬਹੁਤ ਗਾਲਾਂ ਕੱਢੀਆਂ ਨੇ ਉਸਤਾਦ ਬੇਅੰਤ ਸਿੰਘ ਨੇ, ਭਈ ਤੁਸੀਂ ਤੇ ਕਹਿੰਦੇ ਸੀਗੇ ਭਈ ਇੱਥੇ ਚਿੜੀ ਨਹੀਂ ਫੜਕ ਸਕਦੀ। RSS ਪਲੱਸ ਸਿੱਖੀ ਦੇ ਵਿੱਚ ਦਾ ਤਾਲਮੇਲ ਦੇ ਸਵਾਲ ਉਸ ਵੇਲੇ ਵੱਡੀ ਗਿਣਤੀ ਵਿੱਚ ਖਾਕੀ ਨਿਕਰਾਂ ਤੇ ਟੋਪੀਆਂ ਪਾ ਕੇ ਤੇ ਡਾਂਗਾਂ ਲੈ ਕੇ RSS ਦੇ ਸੱਜਣ ਆ ਗਏ ਤੇ ਆ ਕੇ ਮੈਨੂੰ ਕਹਿੰਦੇ ਭਈ ਹਮ ਆਪ ਕੇ ਸਿੱਖੋ ਕੇ ਬੜੇ ਭਾਈ ਹੈ, ਹਮ ਸਬਸੇ ਬੜੀ ਗਿਣਤੀ ਮੇ ਯਹਾਂ ਪੇ ਆਏ ਹੈ, 1500 ਕੀ ਗਿਣਤੀ ਮੇ ਹਮਕੋ ਆਗੇ ਲਗਾਓ। ਉਹ ਚਲੇ ਗਏ ਜੀ ਉੱਥੇ ਜਿੱਥੇ ਉਪ ਰਾਸ਼ਟਰਪਤੀ ਤੇ ਬਾਦਲ ਹੋਰੀ ਸਾਰੀ ਲੀਡਰਸ਼ਿਪ ਬੈਠੀ ਸੀ, ਜਾ ਕੇ ਮੇਰੀ ਸ਼ਿਕਾਇਤ ਲਾਈ ਉਹਨਾਂ ਨੇ। ਸਾਂਝ ਪਿਆਲੀ ਹੈ ਇਸ ਵੇਲੇ ਰਾਜਨੀਤਿਕ ਤੌਰ 'ਤੇ ਇਹਨਾਂ ਨਾਲ ਅਤੇ ਜਿਸ ਤਰ੍ਹਾਂ ਇਹ ਕਹਿੰਦੇ ਨੇ। ਮੈਂ ਕਿਹਾ ਸਰਦਾਰ ਕਮਲਜੀਤ ਸਿੰਘ ਜੀ ਤੁਹਾਡੀਆਂ ਸਿਆਸੀ ਮਜਬੂਰੀਆਂ ਹੋਣਗੀਆਂ, ਮੇਰੀ ਕੋਈ ਸਿਆਸੀ ਮਜਬੂਰੀ ਨਹੀਂ ਹੈ। ਉਸ ਵੇਲੇ ਫਿਰ ਉਹਨਾਂ ਨੇ ਮੈਨੂੰ ਇਹ ਗੱਲ ਆਖੀ ਛਾਤੀ 'ਤੇ ਹੱਥ ਰੱਖ ਕੇ, ਆਪਨੇ ਹਮਾਰੇ ਸੰਘਮੁਖੀ ਕਾ ਅਪਮਾਨ ਕੀਆ ਔਰ ਯਾਦ ਰੱਖਣਾ ਇੱਕ ਦਿਨ ਆਏਗਾ ਅਕਾਲ ਤਖ਼ਤ ਕਾ ਜਥੇਦਾਰ ਵੀ ਹਮਾਰਾ ਹੋਗਾ, ਸ਼੍ਰੋਮਣੀ ਕਮੇਟੀ ਕਾ ਪ੍ਰਧਾਨ ਵੀ ਹਮਾਰਾ ਹੋਗਾ ਔਰ ਆਪ ਜੈਸੇ ਦੇਖਦੇ ਰਹਿ ਜਾਏਂਗੇ। ਪੰਜਾਬ ਟੈਲੀਵਿਜ਼ਨ 'ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ ਜਿਹੜੇ ਪਿਛਲੇ ਲੰਮੇ ਸਮੇਂ ਤੋਂ ਪੰਥਕ ਮਾਮਲਿਆਂ ਦੇ ਵਿੱਚ ਬੜੀਆਂ ਡਿਬੇਟਸ, ਬੜੀਆਂ ਚਰਚਾਵਾਂ, ਵੱਖ ਵੱਖ ਟਾਈਪ ਦੇ ਵਿਚਾਰ ਆਉਂਦੇ ਰਹੇ ਨੇ ਲਗਾਤਾਰ। ਉਤਰਾਅ ਚੜ੍ਹਾਅ ਵੀ ਸਦੀਆਂ ਤੋਂ ਹੀ ਆਉਂਦੇ ਰਹੇ ਨੇ, ਵੈਸੇ ਤਾਂ ਕਦੇ ਉਭਾਰ ਕਦੇ ਥੋੜ੍ਹਾ ਬਹੁਤ ਨਿਰਉਤਸਾਹਤ ਵੀ ਹੋ ਜਾਂਦਾ ਹੈ ਪੰਥ ਆਪੋ ਆਪਣੇ ਤਰੀਕਿਆਂ ਦੇ ਵਿੱਚ, ਔਰ ਬੜਾ ਲੰਮਾ ਸਮਾਂ ਪੰਥ ਦੀਆਂ ਟੈਂਪੋਰਲ ਸੀਟ 'ਤੇ ਅਕਾਲ ਤਖ਼ਤ ਸਾਹਿਬ 'ਤੇ ਅਤੇ ਤਖ਼ਤ ਕੇਸਗੜ੍ਹ ਸਾਹਿਬ ਦੇ ਜਥੇਦਾਰ ਰਹੇ ਨੇ ਪ੍ਰੋਫੈਸਰ ਮਨਜੀਤ ਸਿੰਘ ਜੀ, ਜਿਨ੍ਹਾਂ ਨੇ ਬਹੁਤ ਔਖੇ ਸਮਿਆਂ ਦੇ ਵਿੱਚ ਵੀ ਕਈ ਮੌਕੇ ਟਰਨਿੰਗ ਪੁਆਇੰਟ ਹੁੰਦੇ ਨੇ, ਜਿਹੜੇ ਵੱਡੇ ਵੱਡੀਆਂ ਘਟਨਾਵਾਂ ਹਿਸਟੋਰੀਕਲ ਵਾਪਰਦੀਆਂ ਨੇ ਉਹਨਾਂ ਸਮਿਆਂ ਦੇ ਵਿੱਚ ਉਹਨਾਂ ਨੇ ਆਪਣੀ ਭੂਮਿਕਾ ਨਿਭਾਈ ਹੈ, ਔਰ ਉਹਦੇ 'ਤੇ ਵੀ ਚਰਚਾ ਕਰਾਂਗੇ। ਅਤੇ ਨਾਲ ਦੀ ਨਾਲ ਅੱਜ ਕੱਲ੍ਹ ਦੇ ਮਾਹੌਲ ਦੇ ਵਿੱਚ ਜਿਹੜੀਆਂ ਸਿੱਖ ਸੰਸਥਾਵਾਂ ਨੇ ਜਾਂ ਵੱਖ ਵੱਖ ਹੋਰ ਜਿਹੜੀਆਂ ਲੀਡਰਸ਼ਿਪ ਦੇ ਕ੍ਰਾਈਸਿਸ ਨੇ ਉਹ ਕੀ ਨੇ ਅਤੇ ਕਿਉਂ ਨੇ, ਕਿਸ ਲੈਵਲ 'ਤੇ ਅਸੀਂ ਹੁਣ ਖੜ੍ਹੇ ਹਾਂ, ਕਿਹੜੀ ਧਰਾਤਲ ਦੇ ਉੱਤੇ, ਇੱਥੋਂ ਵੇ ਫਾਰਵਰਡ ਕਿਵੇਂ ਹੋ ਸਕਦਾ, ਕਿੱਧਰ ਨੂੰ ਤੁਰਿਆ ਜਾ ਸਕਦਾ, ਜੇਕਰ ਇਹ ਸਾਰੇ ਮਾਮਲੇ ਦੇ ਵਿੱਚ ਦੇਖਣਾ ਹੋਵੇ। ਔਰ ਲੰਮੇ ਸਮੇਂ ਤੋਂ ਇਹ ਚੀਜ਼ਾਂ ਵੀ ਕੰਟਰੋਵਰਸੀ 'ਚ ਨੇ, ਜਿਵੇਂ ਅੱਜ ਕੱਲ੍ਹ ਵੀ ਸਾਬਕਾ ਜਿਹੜੇ ਜਥੇਦਾਰ ਅੱਜ ਕੱਲ੍ਹ ਵੀ ਤਲਵੰਡੀ ਸਾਬੋ ਦੇ ਹੈਗੇ ਨੇ, ਪਹਿਲਾਂ ਐਕਟਿੰਗ ਜਥੇਦਾਰ ਰਹੇ, ਉਹਨਾਂ ਨੇ ਵੀ ਕਈ ਵਾਰ ਕਿਹਾ ਸੀਗਾ ਕਿ ਹੁਣ ਉਹ ਪ੍ਰਭਾਵ ਨਹੀਂ ਬਚਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਸ਼੍ਰੋਮਣੀ ਅਕਾਲੀ ਦਲ ਦਾ ਜਾਂ ਵੱਖ ਵੱਖ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਵੀ ਦੋ ਤਿੰਨ ਵਾਰ ਕਿਹਾ ਵੀ ਅਸੀਂ ਹੋਮ ਮਿਨਿਸਟਰੀ ਨੂੰ ਮੇਲ ਪਾਈ ਹੈ, ਰਾਸ਼ਟਰਪਤੀ ਨੂੰ ਪਾਈ ਹੈ ਤੇ ਸਾਡੀ ਗੱਲ ਵੀ ਨਹੀਂ ਸੁਣੀ ਜਾ ਰਹੀ ਉਸ ਪੱਧਰ ਦੇ ਉੱਤੇ। ਈਵਨ ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਦੀ ਅਜੇ ਪਰਸੋਂ ਜਿਹੜੀ ਮੀਟਿੰਗ ਸੀ ਉੱਥੇ ਵੀ ਇਹੀ ਗੱਲ ਕੀਤੀ ਗਈ ਕਿ ਉਹ ਪ੍ਰਭਾਵ, ਉਹ ਔਰਾ ਜਿਹੜਾ ਇੱਕ ਸਿੱਖ ਪੰਥ ਦਾ ਕਦੇ ਰਿਹਾ, ਜਿਹੜੀ ਆਵਾਜ਼ 'ਚ ਜਿੰਨਾ ਵਜਨ ਸੀਗਾ ਉਹ ਵਜਨ ਕਮਜ਼ੋਰ ਲਗਾਤਾਰ ਹੁੰਦਾ ਦਿਖਾਈ ਦਿੱਤਾ। ਲੀਡਰਸ਼ਿਪ ਆਪਣੇ ਆਪ ਪ੍ਰਭਾਵ ਮੰਨ ਰਹੀ ਹੈ ਉਸ ਗੱਲ ਨੂੰ, ਤਾਂ ਇਹ ਕੋਈ ਇਹੋ ਜਿਹੀ ਗੱਲ ਨਹੀਂ ਕਿ ਕੋਈ ਐਲੀਗੇਸ਼ਨ ਹੈ, ਕੋਈ ਇਹਦੇ 'ਤੇ ਕੋਈ ਦੋਸ਼ ਲਾ ਰਿਹਾ, ਕਿਉਂਕਿ ਜਿਹੜੇ ਹੈਲਮ ਆਫ ਦੀ ਅਫੇਅਰ ਨੇ, ਜਿਹੜੇ ਲੀਡਰ ਹੁਣ ਫੈਸਲਾ ਕੌਰ ਨੇ, ਉਹ ਖੁਦ ਪ੍ਰਵਾਨ ਕਰ ਰਹੇ ਨੇ। ਪ੍ਰੋਫੈਸਰ ਮਨਜੀਤ ਸਿੰਘ ਜੀ ਨਾਲ ਅਸੀਂ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਜਿਹੜੇ ਵੱਖ ਵੱਖ ਪੜਾਅ ਆਏ, ਕਿੰਨੇ ਕੁ ਔਖ ਕਿੰਨੇ ਕੁ ਸੌਖ ਉਹਦੇ ਵਿੱਚ ਆਏ, ਉਹਦੇ 'ਤੇ ਵੀ ਗੱਲ ਕਰਾਂਗੇ। ਬਹੁਤ ਬਹੁਤ ਸਵਾਗਤ ਹੈ ਸਿੰਘ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਜੇ ਇੱਥੋਂ ਹੀ ਸ਼ੁਰੂ ਕਰਾਂ ਸਿੰਘ ਸਾਹਿਬ, ਤੁਸੀਂ ਕਾਫ਼ੀ ਪਹਿਲਾਂ ਹੀ ਲਗਭਗ ਦੋ ਤਿੰਨ ਵੱਡੇ ਤੁਹਾਡੇ ਉਹਦੇ 'ਚ ਆਏ ਨੇ, ਜਿਹੜੇ 1999 ਦੀ ਵਿਸਾਖੀ ਉਦੋਂ ਤੁਸੀਂ ਤੱਕ ਸੀਗੇ ਕੇਸਗੜ੍ਹ ਸਾਹਿਬ ਦੇ ਜਥੇਦਾਰ ਸੀਗੇ, ਉਹਦੇ ਤੋਂ ਪਹਿਲਾਂ ਵੀ, ਔਰ ਜਦੋਂ ਦਰਬਾਰ ਸਾਹਿਬ 'ਤੇ ਹਮਲੇ ਤੋਂ ਬਾਅਦ ਸਰਦਾਰ ਬੂਟਾ ਸਿੰਘ ਦੀ ਪੰਥਕ ਵਾਪਸੀ, ਤੇ ਸ਼ਾਇਦ ਮੇਰਾ ਸੁਰਜੀਤ ਸਿੰਘ ਬਰਨਾਲਾ ਉਹਨਾਂ ਦੇ ਮਾਮਲੇ ਵੀ, ਕਿੰਨੇ ਹੀ ਮਾਮਲੇ ਆਉਂਦੇ ਰਹੇ, ਕਿਉਂਕਿ ਅਕਾਲ ਤਖ਼ਤ ਨੂੰ ਜਾਂ ਤਖ਼ਤਾਂ ਨੂੰ
ਟੈਂਪਰਲ ਸੀਟ ਦੇ ਤੌਰ ਤੇ ਮੰਨਿਆ ਜਾਂਦਾ ਕਿ ਉਹ ਇੱਕ ਪਾਵਰ ਦਾ ਜਿਹੜਾ ਮੀਰੀ ਪੀਰੀ ਦਾ ਕਨਸੈਪਟ ਹੈ ਸਿੱਖੀ ਚ ਉਹਨੂੰ ਰਿਪ੍ਰੈਜੈਂਟ ਕਰਦਾ ਰਿਹਾ ਉਸ ਲੈਵਲ ਤੇ ਆਉਂਦੀਆਂ ਰਹੀਆਂ ਨੇ ਚੀਜ਼ਾਂ ਤੇ ਤੁਸੀਂ ਹਿਸਟੋਰੀਕਲੀ ਕਿਵੇਂ ਥੋੜਾ ਜਿਹਾ ਪਹਿਲੇ ਮੁੱਢਲੇ ਤੌਰ ਦੇ ਉੱਤੇ ਆਪਣੀ ਜਿਹੜੀ ਜਥੇਦਾਰੀ ਵਾਲੀ ਜ਼ਿੰਮੇਵਾਰੀ ਸੀ ਉਹਦੇ ਦੌਰਾਨ ਕਿਸ ਲੈਵਲ ਦੀਆਂ ਤੁਹਾਨੂੰ ਘਟਨਾਵਾਂ ਦਾ ਸਾਹਮਣਾ ਕਰਨਾ ਪਿਆ, ਕਿਸ ਕਿਸਮ ਦੇ ਪ੍ਰੈਸ਼ਰ ਨੇ, ਬਾਹਰੋਂ ਪ੍ਰੈਸ਼ਰ ਵੀ ਹੁੰਦੇ ਨੇ ਤੇ ਅੰਦਰੋਂ ਪ੍ਰੈਸ਼ਰ ਵੀ ਹੁੰਦੇ ਨੇ ਬਹੁਤ ਜ਼ਿਆਦਾ, ਔਰ ਉਹ ਜੀ ਸੀਟ ਤੇ ਖਾਸ ਤੌਰ ਦੇ ਉੱਤੇ, ਤੇ ਤੁਸੀਂ ਉਹਨੂੰ ਕਿਵੇਂ ਨਿਭਾ ਪਾਏ, ਤੁਸੀਂ ਸੰਤੁਸ਼ਟ ਹੋ ਉਹਦੇ ਤੋਂ, ਕਿਸ ਤਰੀਕੇ ਦੀ ਕੋਈ ਘਟਨਾ, ਕਿਉਂਕਿ ਲੋਕ ਜਾਣਨਾ ਚਾਹੁਣਗੇ ਹੁਣ ਇੰਨੇ ਸਮੇਂ ਬਾਅਦ ਜ਼ਰੂਰ। ਸਰਦਾਰ ਹਰਮੀਤ ਸਿੰਘ ਜੀ, ਸਭ ਤੋਂ ਪਹਿਲਾਂ ਤੇ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਪੰਜਾਬ ਟੈਲੀਵਿਜ਼ਨ ਚੈਨਲ ਰਾਹੀਂ ਤੁਸੀਂ ਬਹੁਤ ਪਿਆਰੇ ਸਰੋਤਿਆਂ ਦੇ ਰੂਪ ਹੋਣ ਲਈ ਮੈਨੂੰ ਸੰਤੁਸ਼ਟੀ ਹੈ ਇਸ ਗੱਲ ਦੀ ਕਿ ਤੁਸੀਂ ਮੈਨੂੰ ਆਪਣੇ ਅੰਦਰ ਦੀਆਂ ਭਾਵਨਾਵਾਂ ਅਤੇ ਬੀਤ ਚੁੱਕੇ ਸਮੇਂ ਦੀਆਂ ਯਾਦਾਂ ਤਾਜ਼ਾ ਕਰਨ ਦੇ ਲਈ ਇਹ ਗੱਲਬਾਤ ਦਾ ਅੱਜ ਮਾਹੌਲ ਬਣਾਇਆ। ਜਦੋਂ ਸੇਵਾ ਬਖਸ਼ਿਸ਼ ਹੋਈ ਸੀ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਸੰਨ 1999 ਦੇ ਵਿੱਚ, ਅਤੇ ਤੁਹਾਨੂੰ ਪਤਾ ਹੀ ਹੈ ਤੁਸੀਂ ਆਪ ਆਪਣੇ ਪਿੰਡੇ ਅਤੇ ਆਪਣੇ ਕਾਰਜ ਖੇਤਰ ਵਿੱਚ ਵਿਚਰਦਿਆਂ ਉਸ ਸੰਤਾਪ ਨੂੰ ਹੰਡਾਇਆ ਹੋਏਗਾ। ਬਹੁਤ ਜ਼ਿਆਦਾ ਅਣਸੁਖਾਵਾਂ ਮਾਹੌਲ ਬਣਿਆ ਹੋਇਆ ਸੀਗਾ, ਗੋਲੀਆਂ ਦੀ ਭਾਸ਼ਾ ਵਿੱਚ ਗੱਲ ਚੱਲਦੀ ਸੀਗੀ, ਭਾਵੇਂ ਉਹ ਭਾਰਤੀ ਹਕੂਮਤ ਦੀਆਂ ਫੌਜਾਂ ਸੀ, CRP ਸੀ, ਭਾਵੇਂ ਉਹ ਪੰਜਾਬ ਪੁਲਿਸ ਸੀ, ਅਤੇ ਇੱਧਰੋਂ ਖੜਕੂ ਨੌਜਵਾਨ ਸਿੰਘਾਂ ਦੀਆਂ ਕਈ ਜਥੇਬੰਦੀਆਂ ਸੀ, ਸਾਰਿਆਂ ਨੇ ਹਥਿਆਰਾਂ ਦੇ ਰਾਹੀਂ ਇੱਕ ਦੂਜੇ ਦਾ ਸਾਹਮਣਾ ਕਰਨ ਦਾ ਵਰਤਾਰਾ ਅਪਣਾਇਆ ਹੋਇਆ ਸੀਗਾ। ਇਸੇ ਦੌਰਾਨ ਹੀ, ਕਿਉਂਕਿ 84 ਦਾ ਭਾਣਾ ਵਰਤ ਚੁੱਕਿਆ ਸੀ ਹਰਿਮੰਦਰ ਸਾਹਿਬ 'ਤੇ, ਦਰਬਾਰ ਸਾਹਿਬ 'ਤੇ, ਅਕਾਲ ਤਖ਼ਤ ਸਾਹਿਬ 'ਤੇ, ਫੌਜ ਦਾ ਹਮਲਾ ਹੋਣ ਤੋਂ ਬਾਅਦ ਇੱਕ ਮਾਨਸਿਕ ਤੌਰ 'ਤੇ ਬਹੁਤ ਜ਼ਿਆਦਾ ਰੋਹ ਭਰਿਆ ਵਾਤਾਵਰਣ ਸਿੱਖ ਮਾਨਸਿਕ ਸੱਤਾ 'ਤੇ ਬਣਿਆ ਹੋਇਆ ਸੀ। ਇਸੇ ਦੌਰਾਨ ਹੀ ਸ਼੍ਰੋਮਣੀ ਕਮੇਟੀ ਦੇ ਬਹੁਤ ਸਾਰੇ ਜ਼ਿੰਮੇਵਾਰ ਸੱਜਣ, ਸ਼੍ਰੋਮਣੀ ਅਕਾਲੀ ਦਲ ਦੇ ਜ਼ਿੰਮੇਵਾਰ ਆਗੂ, ਇਹ ਸਾਰੇ ਜੇਲ੍ਹਾਂ ਵਿੱਚ ਸੀ ਉਸ ਵੇਲੇ। ਜਥੇਦਾਰ ਹਰਚਰਨ ਸਿੰਘ ਖਾਲਸਾ ਉਹ ਕਾਰਜਕਾਰੀ ਪ੍ਰਧਾਨ ਸੀਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਅਤੇ ਅਕਾਲ ਤਖ਼ਤ ਸਾਹਿਬ ਦੀ ਸੇਵਾ ਨਿਭਾ ਰਹੇ ਸੀਗੇ ਸਿੰਘ ਸਾਹਿਬ ਪ੍ਰੋਫੈਸਰ ਦਰਸ਼ਨ ਸਿੰਘ ਹੋਰੀ। ਅਸਲ ਵਿੱਚ ਉਹਨਾਂ ਨੇ ਹੀ ਮੇਰੇ 'ਤੇ ਬਹੁਤ ਜ਼ੋਰ ਪਾ ਕੇ ਮੈਨੂੰ ਇਸ ਪਾਸੇ ਵੱਲ ਲਿਆਂਦਾ ਸੀਗਾ। ਇੱਥੇ ਆਉਣ ਤੋਂ ਪਹਿਲਾਂ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਜਿਹੜੇ ਜਥੇਦਾਰ ਸਾਹਿਬ ਸੇਵਾ ਨਿਭਾਉਂਦੇ ਸੀਗੇ ਸਿੰਘ ਸਾਹਿਬ ਗਿਆਨੀ ਬਲਬੀਰ ਸਿੰਘ ਜੀ, ਉਹਨਾਂ ਦਾ ਕਤਲ ਹੋ ਗਿਆ ਸੀਗਾ, ਅਤੇ ਇੱਕ ਬਹੁਤ ਸਹਿਮ ਦਾ ਮਾਹੌਲ ਸੀ। ਕੋਈ ਇਸ ਪਾਸੇ ਵੱਲ ਸੇਵਾ ਨਿਭਾਉਣ ਲਈ ਤਿਆਰ ਨਹੀਂ ਸੀਗਾ। ਮੈਨੂੰ ਦੱਸਿਆ ਸੀ ਸਿੰਘ ਸਾਹਿਬ ਪ੍ਰੋਫੈਸਰ ਦਰਸ਼ਨ ਸਿੰਘ ਹੋਰਾਂ ਨੇ ਵੀ ਅਤੇ ਹੋਰ ਸੱਜਣਾਂ ਨੇ ਵੀ ਕਿ ਮਾਹੌਲ ਇਸ ਤਰ੍ਹਾਂ ਦਾ ਹੈ ਅਤੇ ਤੁਹਾਨੂੰ ਆਉਣਾ ਪੈਣਾ। ਮੈਂ ਨਾ ਕੀਤੀ, ਮੈਂ ਅਮੈਰੀਕਾ ਦਾ ਪ੍ਰੋਗਰਾਮ ਉਲੀਕਿਆ ਹੋਇਆ ਸੀ ਜਾਣ ਦਾ, ਪਰ 4 ਮਹੀਨੇ ਦੀ ਉਸ ਕਸ਼ਮਕਸ਼ ਦੇ ਵਿੱਚ ਆਖਰ ਮੈਨੂੰ ਸਿੰਘ ਸਾਹਿਬ ਪ੍ਰੋਫੈਸਰ ਦਰਸ਼ਨ ਸਿੰਘ ਹੋਰੀ ਕਹਿਣ ਲੱਗੇ ਵੀ ਜੇ ਤੁਹਾਨੂੰ ਮੈਂ ਹੁਕਮ ਕਰਾਂ ਬਤੌਰ ਜਥੇਦਾਰ, ਫਿਰ ਜੀ ਭਾਈ ਜੇ ਅਕਾਲ ਤਖ਼ਤ ਦਾ ਜਥੇਦਾਰ ਗੋਲੀ ਖਾਣ ਵਾਸਤੇ ਵੀ ਸਿੱਖ ਨੂੰ ਆਖੇ ਵੀ ਸਾਹਮਣੇ ਜੂਝਣਾ ਹੈ ਅਤੇ ਗੋਲੀਆਂ ਝੱਲਣੀਆਂ ਆਪਣੇ ਆਪ 'ਤੇ, ਅਤੇ ਸਿੱਖ ਮੁਨਕਰ ਨਹੀਂ ਹੋ ਸਕਦਾ, ਇਹ ਤਾਂ ਸੱਚੇ ਪਾਤਸ਼ਾਹ ਦੇ ਦਰ ਘਰ ਦੀ ਚੌਰ ਬਰਦਾਰੀ ਦੀ ਸੇਵਾ ਹੈ, ਕੌਮ ਦੀ ਪੰਥ ਦੀ ਸੇਵਾ ਹੈ, ਜੇ ਤੁਹਾਡਾ ਹੁਕਮ ਹੈ ਫਿਰ ਮੈਂ ਸਿਰ ਝੁਕਾਉਣਾ, ਅਤੇ ਉੱਥੇ ਇਹ ਵਚਨ ਤਾਂ ਹੋ ਗਿਆ। ਪਰ ਸਾਰੇ ਜਾਣੇ ਬੈਠੇ ਸੀਗੇ, ਜਦੋਂ ਅਰਦਾਸ ਹੋਣੀ ਸੀਗੀ ਤਾਂ ਗੁਰਪੁਰਵਾਸੀ ਸਿੰਘ ਸਾਹਿਬ ਗਿਆਨੀ ਕਿਰਪਾਲ ਸਿੰਘ ਜੀ, ਸਿੰਘ ਸਾਹਿਬ ਗਿਆਨੀ ਮੋਹਨ ਸਿੰਘ ਜੀ ਹੈੱਡ ਗ੍ਰੰਥੀ ਜੀ ਹਰਿਮੰਦਰ ਸਾਹਿਬ ਦੇ ਮੁੱਖ ਗ੍ਰੰਥੀ, ਸਰਦਾਰ ਮਨਜੀਤ ਸਿੰਘ ਕਲਕੱਤਾ, ਅਤੇ ਹੋਰ ਸਿੰਘ ਸਾਹਿਬਾਨ ਉੱਥੇ ਬੈਠੇ, ਪ੍ਰੋਫੈਸਰ ਦਰਸ਼ਨ ਸਿੰਘ ਹੋਰੀ ਬੈਠੇ, ਅਤੇ ਮੈਂ ਉਹਨਾਂ ਨੂੰ ਇੱਕ ਗੱਲ ਆਖੀ ਕਿ ਤੁਸੀਂ ਮੈਨੂੰ ਹੁਕਮ ਕਰਕੇ ਲੈ ਤੇ ਆਉਂਦਾ, ਪਰ ਮੇਰੇ ਸੁਭਾਅ ਦੇ ਵਿੱਚ ਆ ਲੜਾਈ ਝਗੜੇ ਅਤੇ ਤਮਾਸ਼ਾ ਦਿਖਾਉਣ ਦੀਆਂ ਵਿਰਤੀਆਂ ਇਹ ਨਹੀਂ ਹੈਗੀਆਂ, ਮੇਰੇ ਕੋਲੋਂ ਇੱਦਾਂ ਪੱਗੋ ਪੱਗੀ ਹੋਣ ਵਾਲਾ
ਜਿਹੜਾ ਸਿਲਸਿਲਾ ਨਾ ਧੂੰਆਂ ਤਾਰ ਲੈਕਚਰਾਂ ਦਾ, ਇਹ ਮੇਰੇ ਸੁਭਾਅ 'ਚ ਨਹੀਂ ਹੈ। ਅਤੇ ਇਹ ਤੁਸੀਂ ਦੇਖ ਲਓ, ਮੈਨੂੰ ਕਹਿੰਦੇ ਬਈ ਤੁਸੀਂ ਇੱਕ ਵਚਨ ਅੱਜ ਸਾਰਿਆਂ ਦੇ ਨਾਲ ਇੱਥੇ ਬੈਠੇ ਹੈ ਅਤੇ ਤਖ਼ਤ 'ਤੇ ਤੁਸੀਂ ਇਹ ਵਚਨ ਕਰੋ ਕਿ ਤੁਸੀਂ ਇਹ ਬੋਲ ਕਬੋਲ ਸੁਣ ਕੇ, ਇਸ ਤਰ੍ਹਾਂ ਦੀਆਂ ਅਣਸੁਖਾਵੀਆਂ ਗੱਲਾਂ ਸੁਣ ਕੇ ਡਰ ਕੇ ਛੱਡੋਗੇ ਨਹੀਂ, ਇਸ ਸੇਵਾ ਨੂੰ ਤਿਆਗੋਗੇ ਨਹੀਂ। ਅਤੇ ਮੈਂ ਕਿਹਾ ਜੀ ਬਈ ਤਖ਼ਤ ਸਾਹਿਬ 'ਤੇ ਆ ਕੇ ਅਤੇ ਕਲਗੀਧਰ ਪਾਤਸ਼ਾਹ ਦਾ ਸੀਸ ਭੇਟ ਕਰਨ ਵਾਲਿਆਂ ਦਾ ਤਖ਼ਤ ਹੈ, ਇੱਥੇ ਤੇ ਸੀਸ ਭੇਟ ਕੀਤੇ ਜਾਂਦੇ ਆ ਸਿਰ ਬਚਾਉਣ ਦੀ, ਇੱਥੇ ਕੋਈ ਸਿੱਖ ਨੂੰ ਆਗਿਆ ਨਹੀਂ ਹੈ। ਅਤੇ ਡਰ ਕੇ ਜਾਣ ਦੀ ਗੱਲ ਜਾਂ ਮਿਹਣੇ ਕਮਿਹਣੇ ਬੋਲ ਕਬੋਲ ਸੁਣ ਕੇ ਜਾਣ ਦੀ ਗੱਲ, ਇਹ ਮੇਰਾ ਵਚਨ ਰਿਹਾ ਤੁਹਾਡਾ ਕਿ ਸਿਰ ਚੱਲ ਜਾਏਗਾ, ਪਰ ਮੈਂ ਆਪ ਨਹੀਂ ਇੱਥੋਂ ਜਾਵਾਂਗਾ। ਗੁਰੂ ਨੇ ਕਿਰਪਾ ਕੀਤੀ, ਬਹੁਤ ਅਣਸੁਖਾਵੀਆਂ ਘਟਨਾਵਾਂ ਦਾ ਸਾਹਮਣਾ ਕਰਨਾ ਪਿਆ। ਸਭ ਤੋਂ ਵੱਡਾ ਤੇ ਮਸਲਾ ਉਦੋਂ ਖੜਾ ਹੋ ਗਿਆ ਜਦੋਂ ਜਸੇਦਾਰ ਟੌੜਾ ਹੋਰੀ ਜੇਲ੍ਹ 'ਚੋਂ ਆ ਗਏ, ਆ ਕੇ ਉਹਨਾਂ ਨੇ ਪ੍ਰਧਾਨਗੀ ਸੰਭਾਲ ਲਈ। ਤਾਂ ਮੈਂ ਅਕਤੂਬਰ ਵਿੱਚ 99 'ਚ ਸੇਵਾ ਸੰਭਾਲੀ ਸੀ ਅਤੇ ਮਾਰਚ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਜਲਾਸ ਆ ਗਿਆ। ਉੱਥੇ ਇਜਲਾਸ ਵਿੱਚ ਹੀ ਸੱਚੇ ਪਾਤਸ਼ਾਹ ਹਜ਼ੂਰ ਦਾ ਪ੍ਰਕਾਸ਼ ਹੋਇਆ ਸੀ, ਜੋ ਇਜਲਾਸ ਦੀ ਇੱਕ ਕਾਨੂੰਨੀ ਤੌਰ 'ਤੇ ਅਤੇ ਸੰਗਤੀ ਤੌਰ 'ਤੇ ਪੰਥਕ ਤੌਰ 'ਤੇ ਮਰਿਆਦਾ ਬਣਾਈ ਹੋਈ ਕਿ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਕੇ ਇਜਲਾਸ ਦੀ ਆਰੰਭਤਾ ਹੋਣੀ ਆ ਅਰਦਾਸ ਕਰਕੇ, ਹੁਕਮਨਾਮਾ ਲੈ ਕੇ, ਅਤੇ ਸਮਾਪਤੀ ਵੀ ਜਿਹੜੀ ਹੈ ਉਹ ਅਰਦਾਸ ਕਰਕੇ ਅਤੇ ਹੁਕਮਨਾਮਾ ਲੈ ਕੇ ਹੁੰਦੀ। ਅਤੇ ਉਹ ਹੁਕਮਨਾਮਾ ਆਰੰਭਤਾ ਦਾ ਵੀ ਅਤੇ ਸਮਾਪਤੀ ਦਾ ਵੀ ਉਹ ਬਾਕਾਇਦਾ ਮਿਨਟਸ ਦੇ ਵਿੱਚ ਦਰਜ ਹੁੰਦਾ ਉਸ ਕਾਰਵਾਈ ਦੇ ਵਿੱਚ ਸਾਰੀ 'ਚ। ਉੱਥੇ ਭਾਣਾ ਇਹੀ ਵਾਪਰ ਗਿਆ, ਪਤਾ ਨਹੀਂ ਉਹ ਸੋਚੀ ਸਮਝੀ ਬਿਰਤੀ ਦੇ ਅਧੀਨ ਹੋਇਆ ਜਾਂ ਕੀ ਸੀਗਾ, ਉੱਥੇ ਵਾਦ ਵਿਵਾਦ ਛਿੜ ਗਿਆ। ਇਲਜ਼ਾਮਬਾਜ਼ੀਆਂ ਜਥੇਦਾਰ ਹਰਚਰਨ ਸਿੰਘ ਹੋਰਾਂ ਦੇ ਉੱਤੇ, ਜਿਹੜੇ ਕਾਰਜਕਾਰੀ ਪ੍ਰਧਾਨ ਰਹਿ ਚੁੱਕੇ ਸੀ, ਪੈਸੇ ਦੇ ਖਾਣ ਦੀਆਂ ਪੇਂਟਿੰਗ ਚੱਲ ਰਹੀ ਸੀ ਉਹਦੇ ਵਿੱਚੋਂ ਕੁਛ ਇਸ ਤਰ੍ਹਾਂ ਦੀਆਂ ਇਲਜ਼ਾਮਬਾਜ਼ੀਆਂ, ਅਤੇ ਜਿਹਦੇ ਵਿੱਚ ਪ੍ਰੋਫੈਸਰ ਦਰਸ਼ਨ ਸਿੰਘ ਹੋਰਾਂ ਨੇ ਸਿੰਘ ਸਾਹਿਬ ਨੇ ਆਖਿਆ ਭਈ ਇਸ ਤਰ੍ਹਾਂ ਇਜਲਾਸ ਨਹੀਂ ਚੱਲ ਸਕਦਾ। ਅਤੇ ਇਹ ਗਿਆਨੀ ਮੋਹਨ ਸਿੰਘ ਹੋਰਾਂ ਨੂੰ ਆਖਿਆ ਭਈ ਤੁਸੀਂ ਮਹਾਰਾਜ ਦਾ ਸੁਖਾਸਨ ਕਰ ਦਿਓ। ਅਤੇ ਉਹ ਜਦੋਂ ਇਸ ਤਰ੍ਹਾਂ ਹੋਇਆ ਅਤੇ ਰੌਲਾ ਪੈ ਗਿਆ, ਉਸ ਵੇਲੇ ਆਪਣੇ ਜਸੇਦਾਰ ਟੌੜਾ ਹੋਰਾਂ ਨੇ ਉੱਠ ਕੇ ਇਹ ਮਾਫ਼ੀ ਮੰਗੀ ਕਿ ਸਭ ਤੋਂ ਪਹਿਲਾਂ ਮੈਂ ਗੁਰੂ ਗ੍ਰੰਥ ਸਾਹਿਬ ਕੋਲੋਂ ਅਤੇ ਫਿਰ ਸਾਰੇ ਇਜਲਾਸ ਕੋਲੋਂ ਸਿੰਘ ਸਾਹਿਬਾਨ ਕੋਲੋਂ ਮਾਫ਼ੀ ਮੰਗਦਾ ਇਸ ਦੇ ਲਈ, ਆਪਸ ਵਿੱਚ ਵਾਦ ਵਿਵਾਦ ਛਿੜਿਆ ਸੀ, ਪਰ ਮੈਂ ਜ਼ਿੰਮੇਵਾਰ ਹੋਣ ਦੇ ਨਾਤੇ ਮਾਫ਼ੀ ਮੰਗਦਾ ਅਤੇ ਮੈਂ ਸਿੰਘ ਸਾਹਿਬ ਨੂੰ ਬੇਨਤੀ ਕਰਦਾ ਕਿ ਇਹ ਪ੍ਰਕਾਸ਼ ਆਪਣਾ ਨਾ ਸੁਖਾਸਣ ਨਾ ਕਰੋ। ਪਰ ਉਹ ਕਹਿੰਦੇ ਭਈ ਨਹੀਂ, ਇਹ ਤਾਂ ਤੁਸੀਂ ਹੋਰ ਹੀ ਕੁਛ ਬਣਾ ਕੇ ਰੱਖਤਾ ਅਤੇ ਬੇਅਦਬੀ ਹੁੰਦੀ ਹੈ ਅਤੇ ਮੈਂ ਤਾਂ ਸੁਖਾਸਣ ਕਰਾਉਣ ਲੱਗ। ਉਹ ਬਗੈਰ ਆਨੰਦ ਸਾਹਿਬ ਦਾ ਪਾਠ ਕੀਤੇ ਆਈ ਅਤੇ ਬਗੈਰ ਅਰਦਾਸ ਤੋਂ ਹੀ ਜਦੋਂ ਸਮਾਪਤ ਉਹ ਸੁਖਾਸਣ ਕਰਨ ਲੱਗੇ ਗਿਆਨੀ ਮੋਹਨ ਸਿੰਘ ਹੋਰੀ, ਅਤੇ ਉੱਠ ਕੇ ਜਸੇਦਾਰ ਟੌੜਾ ਹੋਰਾਂ ਨੇ ਆਖਿਆ ਕਿ ਸਿੰਘ ਸਾਹਿਬ ਤੁਹਾਨੂੰ ਮਰਿਆਦਾ ਦਾ ਨਹੀਂ ਪਤਾ, ਇਸ ਕਰਕੇ ਤੁਸੀਂ ਬੇਨਤੀ ਹੈ ਕਿ ਇਹ ਨਾ ਸੁਖਾਸਨ ਕਰਾਓ। ਉਹ ਸਿੰਘ ਸਾਹਿਬ ਇਸ ਗੱਲ 'ਚ ਹੋਰ ਤੈਸ਼ ਵਿੱਚ ਆ ਗਏ ਕਿ ਜੇ ਮੈਨੂੰ ਮਰਿਆਦਾ ਦਾ ਨਹੀਂ ਪਤਾ ਤਾਂ ਫਿਰ ਮੈਂ ਕਾਹਦਾ ਜਥੇਦਾਰ ਹਾਂ, ਅਤੇ ਫਿਰ ਇਹ ਨਹੀਂ ਮੈਂ ਤੇ ਉੱਠ ਕੇ ਉਹ ਉੱਠ ਕੇ ਚਲੇ ਗਏ। ਹਾਲਾਂਕਿ ਉਹ ਗੱਲ ਸਿਰਫ ਇੰਨੀ ਕੀ ਸੀ ਕਿ ਇਜਲਾਸ ਦੀ ਜਿਹੜੀ ਮਰਿਆਦਾ ਹੈ ਉਹ ਇਹ ਹੈ, ਅਤੇ ਉਹ ਪਰ ਉਹ ਇਸ ਤਰ੍ਹਾਂ ਦਾ ਹਾਲਤ ਬਣ ਗਈ ਕਿ ਜਥੇਦਾਰ ਪ੍ਰੋਫੈਸਰ ਦਰਸ਼ਨ ਸਿੰਘ ਹੋਰੀ ਸਰਾਮ 'ਚ ਜਾ ਕੇ ਉਹਨਾਂ ਨੇ ਅਸਤੀਫਾ ਲਿਖ ਕੇ ਭੇਜ ਦਿੱਤਾ। ਅਸੀਂ ਗਏ ਉਹਨਾਂ ਕੋਲ, ਫਿਰ ਪੂਰੀ ਮਰਿਆਦਾ ਨਾਲ ਉਸੇ ਤਰ੍ਹਾਂ ਆਨੰਦ ਸਾਹਿਬ ਦਾ ਪਾਠ ਕਰਕੇ ਅਰਦਾਸ ਸਮਾਪਤੀ ਕਰਕੇ, ਜਿਸ ਤਰ੍ਹਾਂ ਦੀ ਇਜਲਾਸ ਵਿੱਚ ਮਰਿਆਦਾ ਉਹ ਕਰਕੇ ਜਦੋਂ ਗਏ ਤੇ ਅਸੀਂ ਵੀ ਆਖਿਆ ਕਿ ਸਿੰਘ ਸਾਹਿਬ ਇੰਨੀ ਕੁ ਗੱਲ ਪਿੱਛੇ ਆਪਾਂ ਨਾ ਕੋਈ ਇਹੋ ਜਿਹੀ ਵਾਦ ਵਿਵਾਦ ਛੇੜੀਏ, ਬਹਿ ਕੇ ਹੋ ਜਾਏ, ਪਰ ਉਹਨਾਂ ਨੇ ਨਹੀਂ ਮੰਨੀ ਗੱਲ। ਉਸ ਵੇਲੇ ਫਿਰ ਇੱਕ ਮੇਰੇ ਲਈ ਪ੍ਰੀਖਿਆ ਦੀ ਘੜੀ ਆ ਗਈ ਕਿ ਹੁਣ ਇਸ ਖਹਿਬਾਜ਼ੀ ਦੇ ਵਿੱਚ ਕੀ ਕਰਾਂ, ਕਿਉਂਕਿ ਤਖ਼ਤ ਕੇਸਗੜ੍ਹ ਸਾਹਿਬ ਦੀ ਸੇਵਾ ਜਥੇਦਾਰ ਦੇ ਤੌਰ 'ਤੇ ਸੀਗੀ ਅਤੇ ਫਿਰ ਉਹ ਨਾਲ ਨਾਲ ਉਹ ਵੀ ਸੇਵਾ ਦਾ ਫਿਰ ਆ ਗਿਆ ਵੀ ਹੁਣ ਇਹ ਜੋ ਕੁਛ ਹੋਇਆ ਇਜਲਾਸ ਵਿੱਚ, ਜਿਹੜਾ ਜਥੇਦਾਰ ਦਰਸ਼ਨ ਸਿੰਘ ਹੋਰਾਂ ਨੇ
कर दिता है इल्जाम भाई ये बेअदबी की थी है जहिदर टौड़ा ने ते मैंबरां ने सारे ते ये घोर पाप होया वो इश्तहारबाजियां दा दौर चल गया एक पासे ते पंजाब दा ये अणसुखावां हालात सीगे एक पासे आ एक नवा अणसुखावां वातावरण जथेदार साहब ते टौड़ा होरां दा हालांकि टौड़ा होरां ने नहीं कुछ भी इस तरह की गल जथेदार साहब के संबंध में आखी कोई काउंटर बयान नहीं दिता उस तरह का मोड़वा पर प्रोफेसर दर्शन सिंह होरां ने लगातार इस गल नूं काफ़ी ज़्यादा लोगों लिया कि जथेदार टौड़ा होरां ने बेअदबी की है इन्हां नूं ये सजा याफ्ता है ने इस तरह करदे आ पर उस वेले फिर मिल मिला के मैं बाकी सिंह साहबान नूं बिठा के इन्हां नूं भी बेनती की सिंह साहब तुसीं आप आ जाओ इत्थे असीं सिंह साहबान नूं हुक्म अपना तुहानूं कर दिंदे आ कि तुसीं सेवा संभालो अस्तीफा वापस लैके जो तुहाडा जी करदा उस तरीके नाल फैसला लै लो साडे कोलों कोरे कागज़ ते दस्तखत करवा लो तुसीं क्योंकि तुसीं मुखी हो असीं तुहाडे नाल खड़ना हैगा पर जे मेरे राही तुहानूं एक कुछ करवाउणा है तो फिर मेरी बेनती यह है कि मैनूं लगदा कि जथेदार टौड़ा होरां ने बेअदबी नहीं की गुरु ग्रंथ साहिब की मैंबरां ने जिस तरह वाद विवाद छेड़िया उहदे लई उन्होंने तो सौं के माफ़ी मंगी है ते आपां मैं इत्थों तक भी मैं अपनियां यादां च तुहानूं दस रहा कि सिंह साहिब नूं आखिया कि राजनीतिक आदमियां नूं इस पक्षों सजा याफ्ता करना कोई औखा नहीं हुंदा तुसीं जथेदार हो आपां गुरु हरगोबिंद पातशाह नूं गुरु हरगोबिंद साहिब नूं पंथ नूं जवाब दे आ ते आपां इस तरह धड़ेबाजी विच खड़ के ओह ना करिए कि जथेदार टौड़ा नूं मारना ही मारना है मारन वास्ते राजनीतिकां नूं होर बड़ी तरीके हुंदे आ आपां गुरु ग्रंथ साहिब की बेअदबी के नाम ते ना ये करिए सच नहीं हैगा ते जिहड़ी गल सच नहीं उहनूं आधार बना के आपां जे इस तरह करांगे तां मैनूं लगदा है कि आपां गुरु पातशाह जी दे सरमुख झूठे पावांगे भावें इह गल किसे नूं पता लगे कि नहीं पर सच यही होवेगा कि आपां पर उह मेरे नाल नाराज़ हो गए उस नाराज़गी दे करके फिर मैनूं काफ़ी ज़्यादा अणसुखावियां घटनावां दा उहनां दे गुस्से दा भी शिकार होना पिया इधरों हालात जिहड़े उह फिर मेरे गल इस तरह पै गए कि जवाबदेही बन गई बतौर मुखी जथेदार तख्त केसगढ़ साहब दे अकाल तख्त दी सीट खाली हो गई जथेदार टौड़ा हो गई ते उदों ही सीगा फिर तुहानूं चार्ज दित्ता जदों भाई रणजीत सिंह नूं लाता जेल सीगे ओही दसण लग्गिया एक इशारे मात्री क्योंकि गल लंबियां हो जांदियां ने जथेदार टौड़ा होरां ने आख्या कि तुसीं संभालो हुण आ के अकाल तख्त साहब दी सेवा क्योंकि अजे दो चार दिन दी ही गल सीगी ते मैं जथेदार टौड़ा होरां नूं आख्या कि टौड़ा साहब नहीं मैं नहीं आउणा इस तरीके का एक लोगों विच जाएगी गल कि मैं प्रोफेसर दर्शन सिंह होरां नूं पासे करके तुहाडे नाल समझौता करके अकाल तख्त की जथेदार साहब की सेवा जिहड़ी है वह हथियाउणी चाहुंदा है ते मैं नहीं आउणा मैं इस तरह की इल्जामबाजी का शिकार नहीं होना चाहुंदा वह काफ़ी चिर इस तरीके नाल ही चलता रहा सीट पर जदों कोई मसला आना जिवें डॉक्टर प्यार सिंह होरां दा जां और पिशौरा सिंह होरां दे मसले आए तो मैं उत्थे जा के सिंह साहबान बुला के करता रहा फिर एक समा आया जदों उत्थे जा के मैनू ये मसले हल करन लई बकायदा उस पदवी की सेवा जिहड़ी है संभालनी पई पर उस तो पहला जथेदार सिंह साहब भाई रणजीत सिंह होरां दी नियुक्ति का फैसला लै लिया गया सीगा श्रोमणी गुरुद्वारा प्रबंधक कमेटी के इजलास में अंतरंग कमेटी के इजलास में फैसला लै लिया सीगा ते उस वेले फिर वो जेल में सी तो मैनू कार्यकारी जथेदार के तौर पर यह सेवा जी उन्होंने गैर हाजिरी के जी है वह निभानी पई उस अरसे दौरान ही फिर बहुत सारिया होर घटनावां का दौर अकाली दल च भी रीसफरिंग फिर यूनाइटेड अकाली दल बन गया फिर अकाली दल एके दी गल चली दूजी तीजी ओ भी काफी सरगर्म रोल रहा सारे मामलों
ਉਹ ਅਸਲ ਵਿੱਚ ਇਸ ਤਰ੍ਹਾਂ ਹੋ ਗਿਆ ਸੀਗਾ ਜੀ ਵੀ ਮੈਂ ਕਦੀ ਇਹਨਾਂ ਦੇ ਕੰਮ 'ਚ ਕਿਸੇ 'ਚ ਦਖਲ ਨਹੀਂ ਸੀ ਦਿੱਤਾ, ਭਾਵੇਂ 10 ਤੋਂ ਵੀ ਉੱਪਰ ਅਕਾਲੀ ਦਲ ਛੋਟੇ ਵੱਡੇ ਬਣ ਗਏ ਸੀਗੇ, ਪਰ ਉਹ ਆਪੋ ਆਪਣੀ ਜਗ੍ਹਾ ਤੇ ਲੱਗੇ ਸੀ। ਮੇਰੇ ਸਾਹਮਣੇ ਨਿਸ਼ਾਨਾ ਜਿਹੜਾ ਸੀਗਾ ਜੀ ਉਸ ਵੇਲੇ ਇਹ ਸੀ ਕਿ ਕਿਸੇ ਨਾ ਕਿਸੇ ਤਰ੍ਹਾਂ ਸਾਡੇ ਨੌਜਵਾਨ ਬੱਚਿਆਂ ਦਾ ਜਿਹੜਾ ਘਾਣ ਹੋ ਰਿਹਾ, ਸ਼ਿਕਾਰ ਕੀਤਾ ਜਾ ਰਿਹਾ, ਉਹਨਾਂ ਦਾ ਕਮਾਦਾਂ ਵਿੱਚ ਢੇਰ ਕੀਤੇ ਜਾ ਰਹੇ ਨੇ, ਸੜਕਾਂ ਤੇ ਢੇਰ ਕੀਤੇ ਜਾ ਰਹੇ ਨੇ। ਮੇਰੇ ਕੋਲ ਚੱਲ ਕੇ ਆਉਂਦੇ ਸੀਗੇ ਬਹੁਤ ਸਾਰੇ ਖਾੜਕੂ ਨੌਜਵਾਨ, ਆਉਣਾ ਬੈਠਣਾ ਮੇਰੇ ਨਾਲ ਬਚਨ ਬਲਾਸ ਹੋਣੇ, ਉਹ ਬੜੀਆਂ ਦਿਲ ਨੂੰ ਕੰਬਾਉਣ ਵਾਲੀਆਂ ਯਾਦਾਂ ਨੇ ਮੇਰੇ ਜੀਵਨ ਦੀਆਂ, ਜਦੋਂ ਉਹਨਾਂ ਨਾਲ ਬੈਠ ਕੇ ਕਈ ਵਾਰੀ ਘੰਟਿਆਂ ਬੱਧੀ ਗੱਲਾਂ ਹੋਣੀਆਂ, ਗਿਲੇ ਸ਼ਿਕਵੇ ਵੀ ਹੋਣੇ, ਪਿਆਰ ਦੀਆਂ ਅਪਣੱਤ ਦੀਆਂ ਸਤਿਕਾਰ ਦੀਆਂ ਵੀ ਗੱਲਾਂ ਚੱਲਣੀਆਂ। ਮੇਰੇ ਸਾਹਮਣੇ ਉਹਨਾਂ ਬੱਚਿਆਂ ਨਾਲ ਨੌਜਵਾਨਾਂ ਨਾਲ ਮਿਲ ਕੇ ਇੱਕੋ ਗੱਲ ਹੁੰਦੀ ਸੀ ਵੀ ਕਿਸੇ ਤਰ੍ਹਾਂ ਇਹ ਪੰਜਾਬ ਦੀ ਜਵਾਨੀ ਦਾ ਜਿਹੜਾ ਘਾਣ ਹੋ ਰਿਹਾ ਹੈ ਇਸ ਦਾ ਬਚਾਅ ਹੋ ਜਾਏ, ਕਿਉਂਕਿ ਉਸ ਵੇਲੇ ਸਮੇਂ ਦੇ ਹਾਕਮਾਂ ਨੇ ਇਹ ਹੰਕਾਰ ਵਿੱਚ ਬੋਲ ਬੋਲਣੇ ਸ਼ੁਰੂ ਕੀਤੇ ਹੋਏ ਸੀ ਕਿ ਅਕਾਲੀਆਂ ਨੂੰ ਤੇ ਮੈਂ ਤੁੰਨ ਕੇ ਰੱਖ ਦਿਆਂਗਾ, ਇਹਨਾਂ ਨੂੰ ਤੇ ਮੈਂ ਭੋਗਾਂ ਜੋਗਾ ਵੀ ਨਹੀਂ ਛੱਡਾਂਗਾ। ਤੇ ਤੁਹਾਨੂੰ ਪਤਾ ਹੀ ਹੈ ਜੋ ਕੁਛ ਹੋ ਰਿਹਾ ਸੀਗਾ ਉਸ ਵੇਲੇ, ਇਹ ਹਾਰ ਗਏ ਸੀਗੇ ਆਪਣੀਆਂ ਕਈ ਗਲਤ ਫੈਸਲਿਆਂ ਕਰਕੇ, ਨੀਤੀਆਂ ਕਰਕੇ, ਤੇ ਉਹ 5% ਨਾਲ ਹੀ ਰਾਜ ਆ ਗਿਆ ਸੀ ਕਾਂਗਰਸ ਦਾ, ਤੇ ਉਹਦੇ ਵਿੱਚ ਜਿਸ ਤਰੀਕੇ ਨਾਲ ਬੱਚੀਆਂ ਦੀ ਬੇਪਤੀ ਹੋ ਰਹੀ ਸੀਗੀ, ਉਹ ਬਹੁਤ ਜ਼ਿਆਦਾ ਮੇਰੇ ਸਾਹਮਣੇ ਉਹ ਸੀਗਾ। ਉਸ ਦਹਿਸ਼ਤ ਦੇ ਮਾਹੌਲ ਵਿੱਚੋਂ ਕੱਢਣ ਵਾਸਤੇ ਪੰਜਾਬ ਵਾਸੀਆਂ ਨੂੰ, ਸਿੱਖਾਂ ਨੂੰ ਮੈਂ ਇੱਕ ਫੈਸਲਾ ਲਿਆ ਕਿ ਆਪ ਮੈਂ ਚੱਲ ਕੇ ਸੜਕਾਂ ਤੇ ਸਿੰਘਾਂ ਦੇ ਨਾਲ ਤੇ ਲੋਕਾਂ ਦੇ ਵਿੱਚ ਸੰਦੇਸ਼ਾ ਦਿਆਂ, ਤੇ ਉਹਦੇ ਵਿੱਚੋਂ ਖਾਲਸਾ ਮਾਰਚ ਕਰਨ ਦਾ ਮੈਂ ਫੈਸਲਾ ਲਿਆ। ਸਿੰਘ ਸਾਹਿਬ ਗਿਆਨੀ ਕੇਵਲ ਸਿੰਘ ਹੋਰਾਂ ਨੂੰ ਨਾਲ ਲੈ ਕੇ ਮੈਂ 29 ਦਿਨ ਥਾਂ ਥਾਂ ਤੇ ਸਿੰਘ ਸਭਾਵਾਂ ਵਿੱਚ, ਜਥੇਬੰਦੀਆਂ ਵਿੱਚ, ਹੋਰ ਜ਼ਿੰਮੇਵਾਰ ਸੱਜਣਾਂ ਨਾਲ ਮੀਟਿੰਗਾਂ ਕੀਤੀਆਂ। ਦਿਨ ਦੀਆਂ 8-8, 10-10 ਮੀਟਿੰਗਾਂ ਮੈਂ ਕਰਦਾ ਸੀਗਾ, ਭਾਵੇਂ ਥਾਂ ਥਾਂ ਤੇ CRP ਰੋਕਦੀ ਸੀ, ਬਹੁਤ ਸਾਰਾ ਬੰਦੂਕਾਂ ਦਾ, ਮਾੜੇ ਬੋਲਾਂ ਦਾ ਮੈਨੂੰ ਸਾਹਮਣਾ ਕਰਨਾ ਪੈਂਦਾ ਸੀਗਾ, ਪਰ ਫਿਰ ਵੀ ਮਹਾਰਾਜ ਕੋਲ ਅਰਦਾਸ ਕਰਕੇ ਤੁਰਿਆ ਤੁਰਿਆ ਉਹ 29 ਦਿਨਾਂ ਮੈਂ ਇਹਨਾਂ ਨੂੰ, ਜਸਦਾ ਟੌੜਾ ਹੋਰਾਂ ਨੂੰ, ਮਨਜੀਤ ਸਿੰਘ ਕਲਕੱਤਾ ਹੋਰਾਂ ਨੂੰ ਆਖਿਆ ਕਿ ਮੈਂ ਚਾਹੁੰਦਾ ਵੀ ਖਾਲਸਾ ਮਾਰਚ ਇੱਥੋਂ ਕਰੀਏ, ਜਿਹਦੇ ਨਾਲ ਮੈਂ ਲੋਕਾਂ ਨੂੰ ਸੰਗਤ ਰੂਪ ਵਿੱਚ ਨਾਲ ਲੈ ਕੇ ਤੁਰਾਂ ਤੇ ਲੋਕਾਂ ਵਿੱਚ ਇਹ ਦਹਿਸ਼ਤ ਦਾ ਮਾਹੌਲ ਖਤਮ ਹੋਵੇ, ਇੱਕ ਯਤਨ ਕਰੀਏ। ਮੈਨੂੰ ਉਸ ਵੇਲੇ ਬੋਲ ਕਬੋਲਾਂ ਦਾ ਵੀ ਸਾਹਮਣਾ ਕਰਨਾ ਪਿਆ, ਸਿੰਘ ਸਾਹਿਬ ਸਾਰਿਆਂ ਨੂੰ ਫਸਾਓਗੇ ਤੁਸੀਂ, ਇੰਨਾ ਕਿਸੇ ਨੇ 10 ਬੰਦਿਆਂ ਨੇ ਨਾਲ ਨਹੀਂ ਤੁਰਨਾ, ਇੱਥੇ ਚਿੜੀ ਫੜਕ ਨਹੀਂ ਸਕਦੀ, ਤੁਸੀਂ ਸਾਡੀ ਵੀ ਬੇਇੱਜ਼ਤੀ ਕਰਾਓਗੇ, ਤੇ ਇਹ ਕਿਸੇ ਨਹੀਂ ਹੋਣਾ ਕੁਛ, ਇਹ ਬਿਲਕੁਲ ਫੇਲ ਕਰ ਦੇਣਾ, ਸਰਕਾਰ ਨੂੰ ਚੱਲਣ ਦੇਣਾ ਕਿਤੇ। ਤੇ ਮੈਂ ਉਹਨਾਂ ਨੂੰ ਕਿਹਾ ਜੀ ਭਾਈ ਮੈਂ ਘੱਟੋ ਘੱਟ ਗੁਰੂ ਗ੍ਰੰਥ ਸਾਹਿਬ ਹੋਣਗੇ, 5 ਪਿਆਰੇ ਹੋਣਗੇ, 5 ਨਿਸ਼ਾਨਚੀ ਹੋਣਗੇ, ਤੇ ਮੈਂ ਪਿੱਛੇ ਪਿੱਛੇ ਹੋਵਾਂਗਾ, ਜੇ ਤੁਸੀਂ ਹੋਵੋਗੇ ਤੇ ਬਹੁਤ ਚੰਗਾ ਲੱਗੇਗਾ, ਜੇ ਨਹੀਂ ਤੇ ਮੈਂ ਤੇ ਫੈਸਲਾ ਕਰ ਲਿਆ ਮੈਂ ਤੇ ਤੁਰਾਂਗਾ। ਤੁਸੀਂ ਇਹ ਦੇਖੋ ਸਾਹਿਬ ਮੀਰ ਸਿੰਘ ਜੀ ਕਿ ਗੁਰੂ ਕੀ ਵਡਾਲੀ ਤੋਂ ਜਿੱਦਣ ਤੁਰਨਾ ਸੀਗਾ, ਰਾਤ ਨੂੰ ਮੈਂ ਭਾਈ ਗੁਰਦਾਸ ਹਾਲ ਇਹਨਾਂ ਨੂੰ ਆਖਿਆ ਵੀ ਚੱਲੀਏ ਆਪਾਂ, ਸੰਗਤ ਉਡੀਕ ਰਹੀ ਹੈ, ਸਾਰੀ ਰਾਤ ਦੀ ਵਾਹਨ ਚੱਲਣਾ ਹੈ। ਤੇ ਇਹਨਾਂ ਨੇ ਕਿਹਾ ਭਈ ਅਸੀਂ ਤੇ ਹੁਣ ਥੱਕੇ ਹੋਏ ਹਾਂ, ਸਵੇਰੇ ਆਵਾਂਗੇ। ਅਸਲ ਵਿੱਚ ਗੱਲ ਇਹ ਸੀ ਕਿ ਇਹ ਜਾਣਾ ਨਹੀਂ ਸੀ ਚਾਹੁੰਦੇ ਸੱਜਣ, ਪਰ ਜਦੋਂ ਮੈਂ ਉੱਥੇ ਗਿਆ ਸੱਚੀ ਮੁੱਚੀ ਪੰਡਾਲ ਖਾਲੀ ਸੀਗਾ। ਜਿਹੜੀ ਓਵਰਆਲ ਲੀਡਰਸ਼ਿਪ ਉਦੋਂ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਵੀ ਕਿਹਾ ਨਾਲ ਜਾਂ ਸ਼੍ਰੋਮਣੀ ਕਮੇਟੀ? ਹਾਂਜੀ ਹਾਂ, ਸਾਰਿਆਂ ਨੂੰ ਆਖਿਆ ਭਈ ਆਓ ਭਾਈ ਇਕੱਠੇ ਹੋ ਕੇ ਆਪਾਂ ਤੁਰੀਏ ਸੜਕਾਂ ਤੇ, ਲੋਕਾਂ ਦੇ ਵਿੱਚ ਚੱਲੀਏ, ਤਾਂ ਕਿ ਪਤਾ ਤੇ ਲੱਗੇ ਭਈ ਕੋਈ ਸਾਡੇ ਨਾਲ ਖੜਨ ਵਾਲਾ, ਹਾਂ ਦਾ ਨਾਰਾ ਮਾਰਨ ਵਾਲਾ ਹੈਗਾ, ਤੇ ਜਿਹੜਾ ਬੱਚਿਆਂ ਦੇ ਵਿੱਚ, ਨੌਜਵਾਨਾਂ ਵਿੱਚ ਤੁਹਾਡੇ ਪ੍ਰਤੀ ਗਿਲਾ ਸ਼ਿਕਵਾ ਕਿ ਤੁਸੀਂ ਇਹ ਨੌਬਤ ਲਿਆਂਦੀ, ਤੁਹਾਡੀਆਂ ਨਾ ਸਮਝੀਆਂ ਨੇ, ਤੁਹਾਡੀਆਂ ਮੌਕਾ ਪ੍ਰਸਤੀਆਂ ਨੇ ਇਹ ਹਾਲਾਤ ਪੈਦਾ ਕੀਤੇ, ਇਹ ਸ਼ਿਕਵੇ ਜਿਹੜੇ ਭਰੇ ਹੋਏ ਨੇ, ਜਦੋਂ ਤੁਰੋਂਗੇ ਨਿਮਾਣੇ ਬਣ ਕੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ, ਸਿੱਖ ਮਾਨਸਿਕਤਾ ਦੀ ਇਹ ਭਾਵੁਕਤਾ ਦਾ ਇਤਿਹਾਸ ਹੈ, ਇਹ ਬੜੇ ਭਾਵੁਕ ਭੋਲੇ ਭਾਲੇ ਨੇ ਸਿੱਖ, ਇਹ ਤੇ ਗੁਰੂ ਦੇ ਨਾਮ ਤੇ ਕੋਈ ਝੋਲੀ ਅੱਡ ਕੇ ਤੁਰੇ ਤੇ ਸਹੀ, ਇਹ ਤੇ ਸਾਰਾ ਕੁਛ ਭੁੱਲ ਜਾਂਦੇ ਹੈ। ਗੁਰੂ ਵੀ ਬਖਸ਼ਿੰਦਾ ਤੇ ਪੰਥ ਵੀ, ਸਿੱਖ ਸੰਗਤ ਵੀ ਹਮੇਸ਼ਾ ਬਖਸ਼ਿੰਦ ਰਹੀ ਹੈ, ਆਪਾਂ ਤੁਰੀਏ, ਪਰ ਇਹ ਨਹੀਂ ਮੰਨੇ। ਪਰ ਜਦੋਂ ਮੈਂ ਉੱਥੇ ਗਿਆ, ਉੱਥੇ ਸਟੇਜ ਸਕੱਤਰ ਨੇ ਅਨਾਊਂਸਮੈਂਟ ਕੀਤੀ ਕਿ ਸਿੰਘ ਸਾਹਿਬ ਆ ਗਏ ਨੇ, ਮੈਨੂੰ ਨਹੀਂ ਪਤਾ ਸਾ ਹਰਮੀਰ ਸਿੰਘ ਜੀ ਕਿੱਥੋਂ ਸੰਗਤ ਆ ਗਈ, 10,000 ਤੋਂ ਵੀ ਉੱਪਰ ਗਿਣਤੀ ਕਿੱਥੋਂ ਆ ਗਏ ਮੈਨੂੰ ਨਹੀਂ ਪਤਾ, ਉਹ ਗੁਰੂ ਦੀ ਕੋਈ ਕੌਤਕ। ਜਿਵੇਂ ਹੀ ਇਹਨਾਂ ਨੂੰ ਪਤਾ ਲੱਗਿਆ, ਸਵੇਰੇ 4 ਵਜੇ ਇੱਕ ਦੂਜੇ ਤੋਂ ਪਹਿਲਾਂ ਭੱਜੇ ਭੱਜੇ ਉੱਥੇ ਪਹੁੰਚਣ ਵਾਸਤੇ ਆ ਗਏ ਕਿ ਕਿਤੇ ਅਸੀਂ ਪਿੱਛੇ ਨਾ ਰਹਿ ਜਾਈਏ, ਕਿੱਧਰੋਂ ਬਾਦਲ ਹੋਰੀ ਆ ਰਹੇ ਨੇ, ਕਿੱਧਰੋਂ
मान हो रही आ रहे ने किधरों टौड़ा हो रही ते सारे कठे हो गए जमे तुरे ना उथे किते स्कूलां दे बच्चे झंडियां लैके खड़े किते सिंह खड़े ने श्री साहिबां लैके जथेबंदियां कालजां दे नौजवान ये ते दंग रह गए देख के भई ये अच्छा बाद दे विच मैं तुहानूं इन्नी कु गल कह के इस नूं संकोचांगा कि बेअंत सिंह होरां दे मंत्री मंडल दे एक वजीर सज्जन सारे प्यार ते करदे सी चलो जिस तरह भी सी अक्सर गुरु घर दे विच शरदा ते सिख होण दे नाते रखदे सी मैनूं एक सज्जन ने बाद विच दस्या खालसा मार्च तों बाद जदों कामयाब होया डेढ़ डेढ़ बजे तक सहरबीर सिंह जी रात दे डेढ़ डेढ़ बजे तक सड़कां ते लोकी मोमबत्तियां लालटैना ला के लैके खड़े जिथे पंज बजे तों बाद चिड़ी नहीं सी फड़क सकदी उत्थे लोकी सारी सारी रात खड़े ते मेरियां अखां चों हंझू नहीं सी सुकदे ते इह वी हैरान सी भई सिंह साहिब हो की गया है जादू किस तरह भई लोकी इदां उमड़ के आ गए ने ते मैनूं उस वजीर ने बाद विच आखिया सिंह जहेदार साहब सानूं बहुत गालां कढ़ियां ने सरदार बेअंत सिंह ने भई तुसीं ते कहिंदे सीगे भई इत्थे चिड़ी नहीं फड़क सकदी तुसीं देख लियो सब फेल हो जाना एवें ये जथेदार ने इस तरह शोशा छड़िया कुछ नहीं होना पर ये ते कल दे मुंडे ने कल दे नौजवान ने अकालियां नूं मेरे सिर ते लिया के बिठाता जिन्हां नूं मैं तुरमता सीगा ते ये इस तरह दियां कहिंदे सानूं गालां सुननियां पईआं तुहाडे इस अपने नगर कीर्तन दी आखिर खालसा मार्च की कामयाबी तो बाद उस तो बाद उन्होंने कहा भी असीं बिल्कुल नहीं होण देंगे मैं अगला फिर प्रोग्राम उलीक लिया अपना श्री हरगोबिंदपुर तो दमदमा साहब का पर मैं उहदे विच रूप बदल दिता उहदा उहदे विच इह आखिया भई मैं सारे पंजाब वासियां नूं सद्दा दिना आपां सत मुद्दे लैके चलांगे सड़कां ते पंजाब दे विच एक नवीं चेतना लहर खड़ी कर ली उहदे विच जात पात मुक्त समाज प्रदूषण मुक्त समाज एड्स मुक्त समाज इस तरह के सत लैके उहदा एक पूरा पैंफलेट तैयार करके हजारां की गिणती विच वह इन्ना कामयाब मालिक की कृपा नाल होया भी पंजाब दीआं दूजीआं जिहड़ीआं गैर सिख जथेबंदियां वह भी शामिल हो गईआं भी इह ते सारिआं दा मसला हैगा उहदा फिर यह रूप बनिआ कि रस्ते विच जांदिआं जांदिआं संगत ने भी ते इन्हां अकालीआं ने भी आखिआ भई सिंह साहिब तुसीं इन्ना ज़्यादा पंजाब की जनता विच चेतना खड़ी करती है अकाल तख्त साहिब वल्लों सानूं भी इकट्ठे कर दिओ किते साडा भी कोई बन जावे अगों तुहाडे इहदे विच ते उत्थे दमदमा साहिब जाके मैं इन्हां नूं आखिआ भी भाई मैं तुहानूं कदों रोकिआ सीगा इस गल ते इकट्ठे होण तों ते मैं कहा कदों सी तुसीं भी वक्खरे वक्खरे अपने अकाली दल बनाओ किहड़े जथेदार ने अज तक तुहानूं कहा भई वक्खरे वक्खरे हो के जथेदार तुसीं अपने बनाओ अकाली दल कदों तुहानूं रोकिआ अकाल तख्त दे जथेदार ने जां किसे होर सिंह साहिब ने कि तुसीं इकट्ठे ना होवो कठे तुसी होना है गरजां करके तुसी टुटे ते गरजां करके तुसी एक दूजे दे वल पिठां कीतियां ते तुहाडियां ही इन्हां मौका प्रस्तियां करके सिख कौम नूं पंजाब नूं आ दिन देखणे पए कठे हो जाओ कहिंदे नहीं साडे कोलों नहीं होया तुसी कठे कर दिओ फिर बाकी तुहानूं पता ही है उस वेले जिस तरीके दीआं इल्जामबाजियां मेरे ते होईआं इत्थों तक भी होया कि इह जिहड़े मार्च ने इह ते टौड़ा होरां ने अपनी प्रभुता बनाउण वास्ते ਤੁਹਾਨੂੰ ਪਤਾ ਅਖਬਾਰਾਂ ਦੇ ਵਿੱਚ ਇਹ ਲੇਖ ਵੀ ਲਿਖੇ ਗਏ ਖਾਲਸਾ ਮਾਰਚ ਕੇ ਟੌੜਾ ਮਾਰਚ ਵਗੈਰਾ ਵਗੈਰਾ ਬੜੀਆਂ ਗੱਲਾਂ ਮੈਨੂੰ ਉਸ ਵੇਲੇ ਸੁਣਨੀਆਂ ਪਈਆਂ ਪਰ ਇੱਕ ਗੱਲ ਜ਼ਰੂਰ ਹੋਈ ਕਿ ਲੋਕਾਂ ਵਿੱਚ ਉਹ ਜਿਹੜੀ ਦਹਿਸ਼ਤ ਸੀਗੀ ਪੰਜਾਬ ਦਿਆਂ 'ਚ ਉਹ ਦਹਿਸ਼ਤ ਨੂੰ ਠੰਡ ਪੈ ਗਈ ਨਾਲ ਹੀ ਨਾਲ ਫਿਰ ਇਹ ਅਕਾਲੀ ਦਲਾਂ ਦਾ ਜਦੋਂ ਜਿਸ ਤਰ੍ਹਾਂ ਵੀ ਉਤਰਾਅ ਚੜਾਅ ਕਰਦੇ ਹਾਂ ਬਹੁਤ ਇਲਜ਼ਾਮਬਾਜ਼ੀਆਂ ਦੇ ਵਿੱਚੋਂ ਚਲੋ ਏਕਾ ਜਿਸ ਤਰ੍ਹਾਂ ਦਾ ਵੀ ਹੋਇਆ ਭਾਵੇਂ ਉਹ ਥੋੜ੍ਹਾ ਚਿਰਾ ਹੀ ਹੋਇਆ ਪਰ ਉਹਦੇ ਵਿੱਚੋਂ ਇਹਨਾਂ ਨੂੰ ਅਕਾਲੀਆਂ ਨੂੰ ਰਾਜ ਭਾਗ ਪ੍ਰਾਪਤ ਕਰਨ ਦਾ ਮੌਕਾ ਮਿਲ ਗਿਆ ਉਹਦੇ ਵਿੱਚ ਬਸ ਇੱਕੋ ਹੀ ਸੀ ਵੀ ਕਿਸੇ ਤਰ੍ਹਾਂ ਇਹ ਕਤਲੋ ਗਾਰਤ ਬੰਦ ਹੋ ਜਾਏ ਦਹਿਸ਼ਤ ਮੁੱਕ ਜਾਵੇ ਪੰਜਾਬ ਦੇ ਲੋਕ ਸੁਖੀ ਵੱਸ ਸਕਣ ਬਹੁਤ ਭਿਆਨਕ ਸਮਾਂ 17-18 ਸਾਲ ਦੇਖ ਲਿਆ ਲੋਕਾਂ ਨੇ ਹੁਣ ਬਸ ਹੋ ਜਾਏ ਕਿਸੇ ਤਰ੍ਹਾਂ ਬਸ ਇਸ ਨਿਸ਼ਾਨੇ ਨੂੰ ਲੈ ਕੇ ਹੀ ਸੀ ਮੇਰੇ ਕੋਲ ਮੈਂ ਤੁਹਾਨੂੰ ਇੱਕ ਆਪਣੇ ਉਸ ਸਮੇਂ ਦੀ ਬਹੁਤ ਮੇਰੇ ਅੰਦਰ ਹਲੂਣਾ ਦੇਣ ਵਾਲੀ ਘਟਨਾ ਦਾ ਸੁਣਾਉਣਾ ਸਰਦਾਰ ਜਸਵੰਤ ਸਿੰਘ ਖਾਲੜਾ ਜਿਨ੍ਹਾਂ ਨੇ ਉਸ ਵੇਲੇ ਬਹੁਤ ਯਤਨ ਕੀਤਾ ਸੀਗਾ ਇਹ ਅਣਪਛਾਤੇ ਨੌਜਵਾਨਾਂ ਦੇ ਕਤਲਾਂ ਬਾਰੇ
डाटा इकट्ठा करन दा। जदों अकालियां दी एकता हो रही सी तां मैं मेरे कोल चल के आए, एक हफ्ते दा समां सी। मैनूं कहिंदे सिंह साहिब मैनूं जथेबंदियां ने भेजिया है तुहाडे कोल, तुसीं आ फिर वेला विहा चुकी जिहड़ी बुढ़ी लीडरशिप है इहनूं फिर कौम दे सिर ते लगे हो बिठाउण, तुसीं इह सानूं ठीक नहीं लगदा। मैं तुहानूं सरदार अमीर सिंह जी अपनी जिंदगी दी ओह घटना मैं तुहानूं दसण लग्गिया दिलों, उस वेले मैं सुन सुना के सारी गल उहनां दी उहनां दीआं पावर, मैं उहनूं इक गल आखी, तुहाडे लई वी इह बहुत हैरान कुन होएगी। मैं उहनूं आखिया सर जसवंत सिंह आपां पहली वारी मिले अकाल तख्त साहिब ते आ, इत्थे तुसीं भावनावां लै के आए हो सारियां खड़कू जथेबंदियां दीआं, मैं तुहाडे नाल इह बचन करदा अकाल तख्त साहिब ते बैठ के गुरु की हाजिरी विच, तुसीं इह बुढ़ी लीडरशिप की गल कीती है, तुसीं इस तरह करो भई सारियां खड़कू जथेबंदियां नाल सलाह करके ना मैनूं भी गुरसिख लिया दिओ जिन्हां चों सूई ना निकले ते जिहड़े कौम नूं प्रवान हो जाण। ऐ हफ्ता दिता है ते तीन दिन निकल गए ने, चार दिन होर ने, चार दिनां विच तुसीं भी गुरसिख लिया दिओ जिन्हां नूं कौम स्वीकार कर ले, पर जिहड़े एक दूजे दे उत्ते इन्ना भरोसा करन कि उहनां चों सूई भी ना निकल सके। मैं तुहाडे नाल वचन करदा अकाल तख्त साहिब ते बैठ के महाराज दी हजूरी कि मैं इस बुढ़ी लीडरशिप नूं नकार के उहनां वीआं नूं कौम दे आगू अकाल तख्त साहिब तों गरदान देंगा, ऐलान देंगा, मैनू ओहदे लई भावें शरीर दे टुकड़े कराने पै जाण, जो मर्जी मेरे नाल हो जाए, मैं तुहाडे नाल वादा है हर कीमत दे के भी उस भी नौजवानां दी लीडरशिप जिहड़ी है उहदे हथ मैं कौम दा ये संभाल देंगा सारा कुछ जिम्मेवारी। वह चले गए, नहीं आए मुड़ के। बाद दे विच मैनू बाहर कुछ खड़कू सिंह मिले, गल्लां बातां होईयां, उत्थे मैनू कहिंदे कि सिंह साहब साढ़े कोल सुनेहा ते तुहाडा आ गया सीगा, पर अफसोस यही कि साढ़े कोलों भी नहीं इकट्ठे हो सके जिहड़े तुहाडे इस वचन की पालना कर सकन। मैं क्या फिर मेरा ते इहदे विच कोई कसूर नहीं, मेरे कोल होर किहड़ी ओह सीगी बदल किहड़ा सीगा कि मैं इहनां जिहड़े लीडर सीगे इन्हां तों इलावा किसी होर नूं जिम्मेवारी सौंप सकदा। मैं आप ते राजनीतिक तौर ते कोई प्रधानगी अकाली दल दी दूजी तीजी लैणी नहीं सीगी, इह मैं चाहुंदा सीगा कोई इस तरह दे बदल दे तौर ते आ जांदे, नहीं आ सके। तो इह उस वेले वापरी घटना सी, उसे वेले ही घटना वापरी सी। तुहानूं याद होना आपां एक वारी चंडीगढ़ बैठे सीगे सर जगतार सिंह पत्रकार जी जिहड़े उस वेले इंडियन एक्सप्रैस दे पत्रकार सीगे, ते उत्थे जदों इह बाकी अकाली दल इकट्ठे हो गए सीगे ते बादल होरी नहीं सी आए, ते बादल होरी बाद दे विच आए ते लौ लश्कर आए सी, पर जदों उत्थे लैक्चर कर रहे सी बादल होरां दी गुणगान कीता जा रहा सी ते नाल आखता कि सिंह साहब ने सानूं वखरा अकाली दल बनाउण दी इजाजत देती है, ते मैं अंदर सीगा अजे रोटी खाण लगा सी, चार बज गए सीगे सवेर दा, कुछ भी नहीं सी खादा मैं, ते मैं उसे वेले जदों आवाज़ सुनी ते मैं उठ के बाहर आके स्पीकर खोलिया इन्हां कोल पकड़ लिया, ते उस वेले जो मेरे कोलों गुरु ने बुलाया वह सारे का सारा हू बहू रिकॉर्डड है, एक एक अक्खर उहदा फिर लिखती रूप दे विच छापिया गया। बाद विच उत्थे ही तुहानूं पता जगतार सिंह होरां ने दस्सिया कि वह लैक्चर जिहड़ा बतौर ਉਹਦਾ ਮੋਟੇ ਤੌਰ ਤੇ ਕ੍ਰਕਸ ਕੀ ਸੀਗਾ ਉਹਦਾ ਮੋਟੇ ਤੌਰ ਤੇ, ਕਿਉਂਕਿ ਉਹ ਰਿਕਾਰਡਡ ਤਾਂ ਆਏਗੀ ਅੱਜ ਦੀ ਜਨਰੇਸ਼ਨ ਨੂੰ। ਇਹ ਆਖਿਆ ਕਿ ਅੱਜ ਇਹ ਨਹੀਂ ਇਕੱਠੇ ਬੈਠਣ ਨੂੰ ਤਿਆਰ, ਪਰ ਸਾਧ ਸੰਗਤ ਗੁਰੂ ਖਾਲਸਾ ਪੰਥ ਜੀ ਮੈਂ ਤੁਹਾਨੂੰ ਇਹ ਕਹਿ ਰਿਹਾ ਗੁਰੂ ਕੇ ਕਹਾਉਣ ਵਾਲਿਓ ਕਿ ਜਦੋਂ ਵੀ ਇਹ ਤੁਹਾਡੇ ਕੋਲ ਏਦਾਂ ਇੱਕ ਦੂਜੇ ਦੀ ਬਦਖੋਈ ਕਰਦੇ ਆ ਵੋਟਾਂ ਲੈਣ ਵਾਸਤੇ ਆਉਣ, ਇਹਨਾਂ ਨੂੰ ਨਾ ਵੋਟਾਂ ਪਾਇਓ, ਇਹਨਾਂ ਨੂੰ ਇਹਨਾਂ ਦੀ ਜ਼ਿੰਮੇਵਾਰੀ ਦਾ ਪੰਥਕ ਆਗੂ ਹੋਣ ਦਾ ਅਹਿਸਾਸ ਕਰਾ ਕੇ ਫਿਰ ਇਹ ਕਰਿਓ। ਉਹਦੇ ਲੈਕਚਰ ਦੇ ਵਿੱਚ ਇਹ ਗੱਲਾਂ ਮੈਂ ਵਿਸ਼ੇਸ਼ ਤੌਰ 'ਤੇ ਆਖੀਆਂ ਵੀ ਇਹ ਧੜੇਬਾਜ਼ੀਆਂ ਵਿੱਚ ਜਿੰਨਾ ਚਿਰ ਖੜੇ ਨੇ ਨੌਜਵਾਨ ਬੱਚਿਆਂ ਦਾ ਲਹੂ ਡੁੱਲ ਰਿਹਾ ਹੈ, ਸਭ ਕੁਛ ਹੋ ਰਿਹਾ, ਇਹ ਤੋਂ ਜੇ ਬਚਾਉਣਾ ਹੈ ਤਾਂ ਫਿਰ ਇਹ ਜੇ ਕੁਰਸੀਆਂ ਲੈਣੀਆਂ ਚਾਹੁੰਦੇ ਹੈ ਇਹ ਕੁਰਸੀਆਂ ਉਦੋਂ ਹੀ ਲੈਣ ਦੇ ਹੱਕਦਾਰ ਬਣਾਇਓ ਇਹਨਾਂ ਨੂੰ ਜਦੋਂ ਇਹ ਸਿਰ ਜੋੜ ਕੇ ਤੁਹਾਨੂੰ ਜਵਾਬ ਦੇ ਹੋ ਜਾਣ। ਉਹ ਪੂਰੇ ਦਾ ਪੂਰਾ ਲੈਕਚਰ ਜਿਹੜਾ ਹੈ ਉਹ ਅੱਜ ਵੀ ਲਿਖਤੀ ਰੂਪ ਵਿੱਚ ਅਕਾਲ ਤਖ਼ਤ ਦੇ ਸੰਬੰਧ ਵਿੱਚ ਕਿਤਾਬ ਲਿਖੀ ਹੋਈ ਹੈ ਡਾਕਟਰ ਬਲਕਾਰ ਸਿੰਘ ਹੋਰਾਂ ਨੇ ਅਕਾਲ ਤਖ਼ਤ ਜੋਤ ਤੇ ਜੁਗਤ, ਅੱਖਰ ਅੱਖਰ ਉਹਦੇ ਵਿੱਚ ਉਹ ਪੂਰੇ ਦਾ ਪੂਰਾ ਛਪਿਆ ਹੋਇਆ।
उस वेले ही तुहानू याद होएगा जगतार सिंह होरां ने आपां जो तीनों जाने बैठे सीगे ये आखिया सी कि वह लैक्चर सुन के 10 मिनट के अंदर अंदर वो सारी संगत उतों ते लीडर भी जेड़े है वो चले गए सी। हुण मेरे ते उस वेले एक बड़ा वड्डा साजिश के अधीन दुखियां ते साजिशियां ने अज तक वो इल्जाम लाया कि सिंह साहब नूं धक्के मारे अंदर वड़ के डरते मारे बाथरूम च वड़ के जान बचाउण लई पग लाती इन्हां दी फलाना फलाना। हालांकि उस वेले दीआं अखबारां अज भी चुक के पढ़ लो एडी वड्डी घटना अकाल तख्त साहिब ते वापरी होवे ते उहदा चर्चा भी ना होवे बल्कि जो उस वेले होया ओ ए भई 10 मिनट दे अंदर ओ सारे चले गए चुप चपीते अगले दिन अखबारां दे। एक होर आपां चर्चा कीती सी बैठ के जिहड़ी है जिहड़ी 1999 दी खालसा पंथ साजना दिवस सी उदों जिहड़ी इंटरवेंशन जो प्रेशर सीगे RSS प्लस सिक्खी दे विच दा तालमेल दे सवाल किवें की करना है वह घटना बड़ी इंटरस्टिंग है क्योंकि इतिहासक है एक लैवल दी जी दसणा दो वख-वख पक्ष सीगे वरके उहदे जी ओ उस वेले जदों 300 साल खालसा साजना दिवस च सारे संसार दे सिखां नूं आवाज मारी सीगी इत्थे आउण दी ते दुनिया भर तों गुरु के सिख आए होए सीगे 40 दे करीब चैनल पूरे संसार चों उस लाइव कवरेज वास्ते आए होए सीगे ते जिन्नियां भी ये संगतां सीगियां जथेबंदियां सी इन्हां नूं पूरी वंड कीती गई सी कि तुसीं इत्थे खड़ना तुसीं तुहाडा नंबर इत्थे तुहाडा इत्थे तुहाडा इत्थे पूरी तैयारी सी सारा कुछ। जदों चलन लगे उस वेले उपराष्ट्रपति ते ए होर मंत्री ते ए सारी लीडरशिप पंजाब दी उत्थे बैठी आ अचनचेती उस वेले वड्डी गिणती विच खाखी निकरां ते टोपियां पा के ते डांगा लै के RSS दे सज्जन आ गए ते आके मैनू कहंदे भई हम आपके सिखों के बड़े भाई हैं हम सबसे बड़ी गिनती में यहाँ पे आए हैं 1500 की गिनती में हमको आगे लगाओ। मैं एकदम हैरान भी होया भई ये कितों किस तरीके नाल मैनू ते कोई सुनेहा नहीं मेरे को सरकार वालों भी कोई सुनेहा नहीं ते पूरी सारी जिहड़ी संगत आई है जथेबंदियां ने उन्हां थां थां ते खड़ा कर दिता गया है जिदा इंतजाम किया गया सी। ए मैं उन्होंने कहा भी देखो भाई तुसी अगे नहीं लग सकते अगे तो गुरु ग्रंथ साहब है पंज निशानची ने पंज प्यारे ने ते इन्हां तों अगे कोई नहीं लग सकता मैं भी नहीं लग सकता। कहिंदे फिर इन्हां दे पिछे लगा दिओ सानूं मैं कहा नहीं इन्हां दे पिछे जिन्हां नूं लाउणा सी ओह इंतजाम करके लगा दिता होया तुसी सब तों पिछे जाओ क्योंकि तुसी तुहाडा मेरे कोल कोई सुनेहा नहीं। वह चले गए जी उत्थे जिथे उपराष्ट्रपति ते बादल होरी सारी लीडरशिप बैठी सी जाके मेरी शिकायत लाई उन्होंने ते मेरे को कैप्टन कमलजीत सिंह होरी आए ते आके मैनू कहंदे सिंह साहब तुर जाना हुंदा सरदारमीत सिंह जी सारिया ने आपो अपनी विहा के गल्लां रह जांदियां ने चेते मैनू आके कहंदे कैप्टन कमलजीत सिंह होरी सिंह साहब तुसीं हठ ना करो साडियां राजनीतिक मजबूरियां भी हुंदियां ने बहुत कुछ है ਸਾਡੀ ਸਾਂਝ ਸਾਂਝ ਪਿਆਲੀ ਹੈ ਇਸ ਵੇਲੇ ਰਾਜਨੀਤਿਕ ਤੌਰ 'ਤੇ ਇਹਨਾਂ ਨਾਲ ਅਤੇ ਜਿਸ ਤਰ੍ਹਾਂ ਇਹ ਕਹਿੰਦੇ ਨੇ ਮੈਂ ਕਿਹਾ ਸਰਦਾਰ ਕਮਲਜੀਤ ਸਿੰਘ ਜੀ ਤੁਹਾਡੀਆਂ ਸਿਆਸੀ ਮਜਬੂਰੀਆਂ ਹੋਣਗੀਆਂ ਮੇਰੀ ਕੋਈ ਸਿਆਸੀ ਮਜਬੂਰੀ ਨਹੀਂ ਹੈ ਮੈਂ ਗੁਰੂ ਗ੍ਰੰਥ ਸਾਹਿਬ ਨੂੰ ਕਲਗੀਧਰ ਪਾਤਸ਼ਾਹ ਨੂੰ ਗੁਰੂ ਪੰਥ ਨੂੰ ਜਵਾਬ ਦਿਆਂ ਮੈਂ ਅੱਜ ਕੇਸਗੜ੍ਹ ਸਾਹਿਬ 'ਤੇ ਕੇਸਾਂ ਦੀ ਅਤੇ ਸੀਸ ਅਰਪਿਤ ਕਰਨ ਵਾਲਿਆਂ ਦੀ ਯਾਦ ਦਾ ਦਿਨ ਹੈ ਇਹ ਇੱਥੇ ਇਹਨਾਂ ਨੂੰ ਅੱਗੇ ਲਾ ਕੇ ਮੈਂ ਆਪਣਾ ਮੂੰਹ ਕਾਲਾ ਨਹੀਂ ਕਰਾਉਣਾ ਪੰਥ ਦੇ ਵਿੱਚ ਅਤੇ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਮੈਂ ਝੂਠੇ ਨਹੀਂ ਪੈਣਾ ਇਸ ਸੰਸਾਰ ਦਾ ਕਲੰਕ ਮੈਂ ਨਹੀਂ ਲਾਉਣਾ ਆਪਣੇ ਮੱਥੇ 'ਤੇ ਅਤੇ ਨਹੀਂ ਹੋਏਗਾ ਅਤੇ ਕਹਿੰਦੇ ਇਹ ਤਾਂ ਫਿਰ ਬਹੁਤ ਔਖੀ ਹੋ ਜਾਏਗੀ ਤੁਹਾਡੇ ਲਈ ਵੀ ਮੈਂ ਕਿਹਾ ਮੈਂ ਕੁਛ ਵੀ ਮੈਨੂੰ ਰੋਸ ਆਇਆ ਮਨ 'ਚ ਮੈਂ ਕਿਹਾ ਮੈਨੂੰ ਕੁਛ ਵੀ ਕੀਮਤ ਦੇਣੀ ਪਵੇ ਮੈਂ ਦੇਣ ਨੂੰ ਤਿਆਰ ਹਾਂ ਪਰ ਇਹ ਨਹੀਂ ਹੋ ਸਕੇਗਾ। ਉੱਥੇ ਅੱਧਾ ਘੰਟਾ ਲੇਟ ਹੋ ਗਿਆ ਜੀ ਅਤੇ ਆਖਰ ਨੂੰ ਮੈਂ ਕਿਹਾ ਨਾ ਇਹ ਤੇ ਇਸੇ ਤਰ੍ਹਾਂ ਹੀ ਹੋਏਗਾ ਜਿਵੇਂ ਪਹਿਲਾ ਫੈਸਲਾ ਇਹਨਾਂ ਨੂੰ ਜਾਂ ਤੇ ਪਿੱਛੇ ਤੇ ਨਹੀਂ ਤੇ ਅੱਗੇ ਨਹੀਂ ਹੋ ਸਕਦਾ। ਉਹ ਚਲੇ ਗਏ ਜੀ ਨਾਰਾਜ਼ ਹੋ ਕੇ ਤੇ ਉਹ ਤੋਂ ਬਾਅਦ 3 ਦਿਨ ਬਾਅਦ ਆਪਣਾ ਇਹ ਵਿਸ਼ਵ ਸਿੱਖ ਸੰਮੇਲਨ ਆਪਣਾ ਵਾਹਿਗੁਰੂ ਵਿਸ਼ਵ ਧਰਮ ਸੰਮੇਲਨ ਰੱਖਿਆ ਹੋਇਆ ਸੀਗਾ 300 ਸਾਲਾਂ ਤੇ ਉਸ ਵੇਲੇ ਆਪਣਾ ਵੈਟੀਕਨ ਤੋਂ ਪੋਪ ਤੋਂ ਦੂਜੇ ਨੰਬਰ ਦੇ ਜਿਹੜੇ ਸੈਕਿੰਡ ਟੂ ਪੋਪ ਜਿਹੜੇ ਉਹ ਆਏ ਹੋਏ ਸੀਗੇ ਉੱਥੇ ਸ਼ੰਕਰਾਚਾਰੀਆ ਆਏ ਹੋਏ
इस्लाम दे मुखी आए हुए सारे अगे बैठे ते उस वेले अकाल तख्त दे जथेदार अपने यानी पूरन सिंह होनी बन गए सीगे ओ उना दे नाल बैठे मैं पिछे बैठा ते उथे ही सुनेहा आ गया इस दर्शन हो रही होंदे सीगे इना दे आरएसएस दे मुखी उस वेले उना दा मेरे को चिट आ गई के हमारे संघ मुखी आए हैं धार्मिक मुखी इनको आगे बिठाओ धार्मिक मुखियों में। मैं फिर उसे ही अपनी बेपरवाही भी जी आख्या भई जेडे हिंदुआं दे धार्मिक मुखी ओ ते शंकराचार्य ने ओ ते सामने बैठे है उस कतार दे विच ए धार्मिक मुखी नहीं हैगे धार्मिक मुखी ते तुहाडे शंकराचार्य ने ते इन्हां नूं उत्थे नहीं उन्हां दे नाल बिठाया जा सकदा ए मेरे नाल बह जाण इत्थे। चलो मुड़ के कहिंदे भई समां दिओ सानूं पहलां मैं कहा जी मेरे को जेड़ा समा हैगा बनिया होया सारिया ने कदों कदों बोलना है उस हिसाब नाल तुहाडी मेरे कोई जानकारी नहीं है तुहानूं बाद विच ही समा दिता जा सकदा। कहिंदे हमारा हैलीकॉप्टर तैयार है हमको जाना पड़ेगा जल्दी। मैं तुसीं जा सकदे हो पर समा विचों छड के नहीं हो सकदा। चले गए जी वो नाराज हो के। हफ्ते बाद फिर मेरे को चिट्ठी आई बंदे चिट्ठी लेके आए उस वेले फिर उन्होंने मैनू ये गल आखी छाती ते हाथ रख के आपने हमारे संघ मुखी का अपमान किया और याद रखना एक दिन आएगा अकाल तख्त का जथेदार भी हमारा होगा श्रोमणी कमेटी का प्रधान भी हमारा होगा और आप जैसे देखते रह जाएंगे। मैं ठीक है कोई गल नहीं इस तरह। सो यह उस वेले दियां अणसुखामियां घटनावां जिन्हां दा मैनूं सामना करना पिया और उसे करके ही मैनूं फिर बहुत सारे इल्जामां दे नाल इस जथेदार दी चोर बरदारी दी सेवा तो कीमत देनी पई सेवा मुक्ति दी इल्जाम ला के ये मेरे ते कीता गया इस गल ते। ते एक सिंह साहब जेड़ा पिछले समय तो ता बहुत ज्यादा चलिया खास तौर ते आ जेड़ा राम रहीम दे मामले तो लेके कई घटनावां वापरदियां ने लगातार। जथेदार गुरमुख सिंह एक बार बोर भी गए सी के सानू बुला के कहा गया के माफी दियो इतने चीफ मिनिस्टर दफ्तर दे विच बुलाया गया घर चीफ मिनिस्टर दे बुलाया गया। चीफ मिनिस्टर उदों कहिंदे सी जथेदार झूठ बोलदे ने हालांकि दोनों जिंदे रहे काफी देर पर यह गल किसी ने चितारी नहीं भी दोनों चो एक तां बोलदा ही है दोनों की बजाय ही है। तो लगातार जिहड़ा सिंह साहिबान दे फैसले ने ते उहनां च दखल अंदाजी पहलां नालों ज्यादा ही वधदी जा रही है जां की कारण है जां बंदे ही उस कद दे साडे कोल अवेलेबल नहीं है जां सिस्टम ही हुण ओना ज्यादा सरेंडर हो गया कि जी आपां दखल अंदाजी ऐसे रूप दे विच करनी है ते जां गल सच्ची जिहड़ी सच्चाई हुंदी उह सामणे ही ना आ पाए किसे ना किसे रूप दे विच पर्दा एवें ही चलदा रहे लगातार। हालांकि इहनां घटनावां ने अकाली दल नूं भी बहुत वीक कीता जिहड़ी मैं पहलां स्टार्टिंग वेले गल कही सी श्रोमणी कमेटी दा ओरा भी जथेदार साहिबान दा भी और ओह जिहड़ियां संस्थावां सी इंस्टीट्यूशन सिखां दीआं ਉਹ ਉਹਨਾਂ ਦਾ ਪ੍ਰਭਾਵ ਲਗਾਤਾਰ ਡਾਊਨ ਜਾ ਰਿਹਾ ਹੈ ਇਹਦੇ ਪਿੱਛੇ ਕੀ ਰੀਜ਼ਨ ਤੁਸੀਂ ਮੰਨਦੇ ਹੋ ਉਸ ਤੋਂ ਬਾਅਦ ਵੀ ਲਗਾਤਾਰ। ਸਾਹਿਬ ਮੀਰ ਸਿੰਘ ਜੀ ਸੱਚ ਗੱਲ ਇਹ ਹੈ ਕਿ ਜਿਹੜੀ ਸਿਆਣਿਆਂ ਦੀ ਵਿਚਾਰਵਾਨਾਂ ਦੀ ਅਨੁਭਵੀ ਰਾਏ ਹੈ ਉਹ ਇਹ ਕਿ ਬੰਦੇ ਹੀ ਸੰਸਥਾਵਾਂ ਨੂੰ ਖੜੀਆਂ ਕਰਦੇ ਹੁੰਦੇ ਹੈ ਤੇ ਜਿੱਡੇ ਕੱਦ ਦੇ ਬੰਦੇ ਹੁੰਦੇ ਹੈ ਓਡੀ ਕੱਦ ਦੀ ਸੰਸਥਾ ਹੋ ਜਾਂਦੀ ਹੈ। ਵੱਡੀਆਂ ਸੋਚਾਂ ਵਾਲੇ ਵੱਡੀ ਸੋਚ ਵਾਲੇ ਤੇ ਵੱਡੀ ਦੂਰਅੰਦੇਸ਼ੀ ਰੱਖਣ ਵਾਲੇ ਬੰਦੇ ਸੰਸਥਾਵਾਂ ਨੂੰ ਬਹੁਤ ਅੱਗੇ ਲੈ ਜਾਂਦੇ ਹੁੰਦੇ ਹੈ ਤੇ ਸੰਸਥਾਵਾਂ ਜਦੋਂ ਬਹੁਤ ਉੱਪਰ ਚਲੀਆਂ ਜਾਂਦੀਆਂ ਨਾਮਵਰ ਉਹਨਾਂ ਦਾ ਥਾਂ ਬਣ ਜਾਂਦਾ ਹੈ ਸੰਸਾਰ ਦੇ ਵਿੱਚ ਕੌਮਾਂ ਦੇ ਵਿੱਚ ਤਾਂ ਫਿਰ ਉਹ ਸੰਸਥਾਵਾਂ ਜਿਹੜੀਆਂ ਨੇ ਨਾ ਉਹ ਬੰਦਿਆਂ ਨੂੰ ਆਪਣੇ ਜਿੱਡਾ ਕਰ ਲੈਂਦੀਆਂ ਹੁੰਦੀਆਂ ਨੇ ਪਰ ਜੇ ਬੰਦੇ ਛੋਟੀ ਬਿਰਤੀ ਦੇ ਹੋਣ ਉਸ ਸੰਸਥਾ ਦੀ ਜ਼ਿੰਮੇਵਾਰੀ ਨੂੰ ਨਿਭਾਉਣ ਦੇ ਸਮਰੱਥ ਨਾ ਹੋਣ ਤੇ ਉਹ ਫਿਰ ਸੰਸਥਾਵਾਂ ਨੂੰ ਆਪਣੇ ਜਿੱਡਾ ਛੋਟਾ ਹੀ ਕਰ ਦਿੰਦੇ ਹੈ। ਇਹ ਇਸ ਸੰਸਾਰ ਦਾ ਤੁਸੀਂ ਮੇਰੇ ਤੋਂ ਵੱਧ ਜਾਣਦੇ ਹੋ ਜਾਣਿਆ ਪਛਾਣਿਆ ਸੱਚ ਹੈ। ਉਸ ਵੇਲੇ ਵੀ ਇਹ ਗੱਲਾਂ ਹੋਈਆਂ ਬਹੁਤ ਸਾਰਾ ਕੁਛ ਐਸਾ ਹੁੰਦਾ ਰਿਹਾ ਔਰ ਤੁਸੀਂ ਜੇ ਮੇਰੀਆਂ ਉਸ ਵੇਲੇ ਅਕਾਲੀਆਂ ਨੂੰ ਲਿਖੀਆਂ ਹੋਈਆਂ ਚਿੱਠੀਆਂ ਪੜ੍ਹੋਗੇ ਜਿਹੜੀਆਂ ਅਖਬਾਰਾਂ 'ਚ ਛਪਦੀਆਂ ਰਹੀਆਂ ਨੇ ਉਹ ਅੱਜ ਸਾਰਾ ਕੁਛ ਰਿਕਾਰਡ ਵਿੱਚ ਹੈ। ਮੈਂ ਤੇ ਬਹੁਤ ਜ਼ਿਆਦਾ ਲੂਣੇ ਭਰੇ ਸਖਤ ਸ਼ਬਦਾਂ ਵਿੱਚ ਇਹਨਾਂ ਨੂੰ ਚਿੱਠੀਆਂ ਲਿਖਦਾ ਰਿਹਾ ਭਈ ਐਸਾ ਨਾ ਹੋਵੇ ਕਿ ਕਿਤੇ ਉਹ ਸਮਾਂ ਆ ਜਾਏ ਕਿ ਅਕਾਲ ਤਖ਼ਤ ਵੱਲ ਤੁਹਾਨੂੰ ਮੂੰਹ ਵੀ ਨਾ ਕਰਨ ਦਿੱਤਾ ਜਾਵੇ ਤੇ ਤੁਸੀਂ ਕਿਸੇ ਪਾਸੇ ਜੋਗੇ ਨਾ ਰਹਿ ਜਾਓ
ਇਹ ਅਕਾਲ ਤਖ਼ਤ ਤੁਹਾਡੀ ਢੋਈ ਹੈ, ਇਹ ਆਸਰਾ ਹੈ ਤੁਹਾਡਾ। ਜਿੰਨੀਆਂ ਮਰਜ਼ੀ ਗਲਤੀਆਂ ਹੁੰਦੀਆਂ ਨੇ, ਜੋ ਮਰਜ਼ੀ ਹੁੰਦਾ ਹੈ, ਤੁਸੀਂ ਜਦੋਂ ਅਕਾਲ ਤਖ਼ਤ ਤੇ ਨਿਮਾਣੇ ਬਣ ਕੇ ਆ ਜਾਂਦੇ ਹੋ ਤੇ ਅਕਾਲ ਤਖ਼ਤ ਫੇਰ ਤੁਹਾਨੂੰ ਤੁਹਾਡੀਆਂ ਭੁੱਲਾਂ ਬਖਸ਼ਵਾ ਕੇ ਕੌਮ ਦੇ ਵਿੱਚ ਵਿਚਰਨ ਯੋਗਾ ਕਰ ਦਿੰਦਾ ਹੈ। ਜੇ ਇਹਨਾਂ ਸੰਸਥਾਵਾਂ ਦੇ ਨਾਲ ਤੁਸੀਂ ਇਸ ਤਰ੍ਹਾਂ ਕਰੋਗੇ ਤੇ ਫਿਰ ਇਸ ਦਾ ਖਮਿਆਜ਼ਾ ਵੀ ਤੁਹਾਨੂੰ ਹੀ ਭੁਗਤਣਾ ਪਏਗਾ। ਉਸ ਵੇਲੇ ਦੀਆਂ ਚਿੱਠੀਆਂ ਵਿੱਚ ਅੱਜ ਵੀ ਤੁਸੀਂ ਪੜ੍ਹ ਸਕਦੇ ਹੋ, ਇਹ ਝੰਜੋੜਦਾ ਰਿਹਾ ਮੈਂ। ਪਰ ਸਮਾਂ ਆਇਆ ਜਦੋਂ ਜਥੇਦਾਰ ਟੌੜਾ ਹੋਰਾਂ ਦਾ ਤੇ ਇਹਨਾਂ ਦਾ ਫਿਰ ਵਾਦ ਵਿਵਾਦ ਬਹੁਤ ਜ਼ਿਆਦਾ ਵੱਧ ਗਿਆ। ਮੈਂ ਉਸ ਵੇਲੇ ਵੀ ਇਹਨਾਂ ਦੋਨਾਂ ਨੂੰ ਕਹਿੰਦਾ ਰਿਹਾ 300 ਸਾਲਾਂ ਵੇਲੇ ਹੀ, ਭਈ ਰੱਬ ਦਾ ਵਾਸਤਾ ਇਹ ਮੌਕਾ ਨਹੀਂ ਹੈਗਾ ਤੁਹਾਡਾ। ਮੈਂ ਜਥੇਦਾਰ ਟੌੜਾ ਹੋਰਾਂ ਨੂੰ ਵੀ ਆਖਿਆ ਬਾਪੂ ਵਾਲਾ ਰੋਲ ਅਦਾ ਕਰ ਲਓ, ਜਿੱਥੇ ਕਿਤੇ ਕੋਈ ਤੁਹਾਨੂੰ ਇਹੋ ਜਿਹੀ ਗੱਲ ਲੱਗਦੀ ਹੈ ਬਹਿ ਕੇ ਨਿਬੇੜ ਲਓ, ਸੰਸਾਰ ਨੂੰ ਆਪਾਂ ਤਮਾਸ਼ਾ ਨਾ ਦਿਖਾਈਏ। ਜਥੇਦਾਰ ਸਾਹਿਬਾਨ ਵੀ ਇਹਦੇ ਵਿੱਚ ਘਸੀਟ ਲਏ ਗਏ ਨੇ ਤੇ ਤੂੰ ਬਚਾ ਲਓ, ਪਰ ਉਹ ਨਹੀਂ ਹੋ ਸਕਿਆ ਬਦਕਿਸਮਤੀ ਨਾਲ। ਉਹ ਤੋਂ ਬਾਅਦ ਜਦੋਂ ਜਥੇਦਾਰ ਟੌੜਾ ਹੋਰਾਂ ਨੂੰ ਇਹਨਾਂ ਨੇ ਸ਼੍ਰੋਮਣੀ ਕਮੇਟੀ ਤੋਂ ਪਾਸੇ ਕਰਤਾ, ਮੈਨੂੰ ਅੱਜ ਵੀ ਯਾਦ ਹੈ, ਤੁਰ ਗਏ ਨੇ ਬਾਦਲ ਹੋਰੀ ਵੀ ਸੰਸਾਰ ਤੋਂ। ਦੋਨੋਂ ਜਾਣੇ ਅਸੀਂ ਬੈਠੇ ਸੀਗੇ, ਮੈਨੂੰ ਬਾਦਲ ਹੋਰਾਂ ਨੇ ਇਹ ਗੱਲ ਆਖੀ, ਸਿੰਘ ਸਾਹਿਬ ਮੈਂ ਤੇ ਹੈਰਾਨ ਹੋ ਗਿਆ, ਮੈਨੂੰ ਪਤਾ ਹੀ ਨਹੀਂ ਸੀਗਾ ਸ਼੍ਰੋਮਣੀ ਕਮੇਟੀ ਦੀ ਇੰਨੀ ਤਾਕਤ ਹੈ, ਇੰਨੀ ਵੱਡੀ ਮਹੱਤਤਾ ਹੈ ਸ਼੍ਰੋਮਣੀ ਕਮੇਟੀ ਦੀ। ਮੈਂ ਤੇ ਹਮੇਸ਼ਾ ਜਥੇਦਾਰ ਟੌੜਾ ਨੂੰ ਹੀ ਸਾਰਾ ਕੁਛ ਸੌਂਪ ਕੇ ਰੱਖਿਆ ਕਿ ਜੋ ਕਰਨਾ ਹੈ ਤੁਸੀਂ ਕਰੋ। ਮੈਂ ਤੇ ਉਹਨਾਂ ਦੇ ਕੰਮ ਚ ਕਦੀ ਸਿੱਧੇ ਦਖਲਅੰਦਾਜ਼ੀ ਵੀ ਨਹੀਂ ਸੀ ਕਰਦਾ, ਇਹ ਹੋ ਰਿਹਾ ਕੰਮ। ਪਰ ਇੰਨੀ ਤਾਕਤ ਹੁੰਦੀ ਹੈ ਜਥੇਦਾਰ ਆਪਣੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ, ਮੈਨੂੰ ਤੇ ਹੁਣ ਪਤਾ ਲੱਗਿਆ ਉਹਨਾਂ ਨੂੰ ਪਾਸੇ ਕਰਨ ਤੋਂ ਬਾਅਦ। ਬਸ ਉਹ ਸਹਿਮੀਰ ਸਿੰਘ ਦੀ ਸੋਚ ਨੇ ਫਿਰ ਇਹ ਸ਼੍ਰੋਮਣੀ ਕਮੇਟੀ ਨੂੰ ਜਿੱਥੇ ਤੱਕ ਲੈ ਆਂਦਾ, ਉਹ ਤੁਹਾਡੇ ਸਾਹਮਣੇ ਹੈ। ਇਹ ਉਸ ਵੇਲੇ ਦੀ ਸੋਚ ਦਾ ਸਾਰ ਤੁਹਾਡੀ ਆਬਜ਼ਰਵੇਸ਼ਨ ਕੀ ਹੈ? ਜਿਹੜੀ ਚੇਤਾਵਨੀ ਚਿੱਠੀ ਭਰੀ ਚਿੱਠੀ ਤੁਹਾਨੂੰ ਆਈ ਸੀ 99 ਚ, ਉਹ ਅਮਲ ਚ ਆ ਰਹੀ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ ਦਿਖਾਈ ਦੇ ਰਹੀ ਹੈ ਸੰਸਥਾਵਾਂ ਦੇ ਅੰਦਰ? ਇਹਦੀ ਸਹਿਮੀਰ ਸਿੰਘ ਜੀ ਵਿਆਖਿਆ ਦੀ ਲੋੜ ਹੈ ਕਿਤੇ? ਇਹ ਵਾਪਰ ਰਿਹਾ ਸੱਚ ਤੁਹਾਡੇ ਸਾਹਮਣੇ ਹੈ। ਅਕਾਲੀ ਦਲ ਜਿਹੜਾ, ਜਿਹਨਾਂ ਦੇ ਲੀਡਰ ਜਾ ਕੇ ਗੱਲ ਕਰਦੇ ਸੀ, ਜਦੋਂ ਮੈਨੂੰ ਅੱਜ ਵੀ ਯਾਦ ਹੈ, ਟੌੜਾ ਹੋਰਾਂ ਨੇ ਸੁਨੇਹਾ ਅਡਵਾਨੀ ਨੂੰ ਭੇਜਿਆ ਕਿਸੇ ਗੱਲ ਵਾਸਤੇ, ਰੋਸ ਵਾਸਤੇ, ਤੇ ਅਡਵਾਨੀ ਨੇ ਉਸੇ ਵੇਲੇ ਹੀ ਉਹਦੇ ਉੱਤੇ ਰਿਐਕਟ ਕੀਤਾ ਵੀ ਨਹੀਂ ਨਹੀਂ ਐਸੀ ਕੋਈ ਬਾਤ ਨਹੀਂ ਟੌੜਾ ਸਾਹਿਬ, ਹਮ ਆਪਕੇ ਹਰ ਬਾਤ ਮਾਨੇ ਕੇ। ਉਸ ਤਰ੍ਹਾਂ ਮਤਲਬ ਉਹ ਇੰਨਾ ਪ੍ਰਭਾਵ ਸੀ ਇਹਨਾਂ ਲੋਕਾਂ ਦਾ ਕਿ ਔਰ ਇਹਨਾਂ ਦੇ ਇੱਕ ਬਿਆਨ ਤੋਂ ਹੀ ਉਹ ਲੋਕ ਤ੍ਰਭਕਦੇ ਸੀਗੇ ਤੇ ਇਹਨਾਂ ਨਾਲ ਬੈਠ ਕੇ ਗੱਲਬਾਤ ਕਰਨ ਲਈ ਇੱਕਦਮ ਤਿਆਰ ਹੋ ਜਾਂਦੇ ਸੀ, ਆਪਣੇ ਸਾਰੇ ਰੁਝੇਵੇਂ ਛੱਡ ਕੇ। ਤੇ ਅੱਜ ਰੁਝੇਵਾਂ ਵੀ ਕੋਈ ਨਾ ਹੋਵੇ ਤੇ ਤਾਂ ਵੀ ਮਿਲ ਬੈਠਣ ਨੂੰ ਕੋਈ ਤਿਆਰ ਨਹੀਂ ਹੈ ਅਕਸਰ। ਅੱਜ ਕੱਲ੍ਹ ਸਿੰਘ ਸਾਹਿਬ ਦੁਬਾਰਾ ਇੱਕ ਮੁੱਦਾ ਜਿਹੜਾ ਵਾਰ ਵਾਰ ਕਾਫੀ ਲੰਮੇ ਸਮੇਂ ਤੋਂ ਬੰਦੀ ਸਿੰਘਾਂ ਵਾਲਾ ਚੱਲ ਰਿਹਾ ਉਸ ਲੈਵਲ ਦੇ ਉੱਤੇ, ਖਾਸ ਤੌਰ ਤੇ ਭਾਈ ਰਾਜੋਆਣਾ ਵਾਲਾ। ਇੱਕ ਚਿੱਠੀ ਵੀ ਸ਼੍ਰੋਮਣੀ ਕਮੇਟੀ ਕੋਲ ਹੈ, ਜਿਹੜੀ ਚਿੱਠੀ ਚ ਕਲੀਅਰ ਕੱਟ ਲਿਖਿਆ ਹੋਇਆ, ਹੋਮ ਮਿਨਿਸਟਰੀ ਦੀ ਚਿੱਠੀ ਹੈ, ਔਰ ਇਹਨਾਂ ਡਿਪਾਰਟਮੈਂਟਾਂ ਨੂੰ ਕਿ ਹਾਂ ਇਹ ਸਜ਼ਾ ਆਪਾਂ ਕਮਿਊਟ ਕਰਨੀ ਹੈ, ਕਮਿਊਟ ਕਰਕੇ 550 ਸਾਲਾਂ ਤੇ ਇਹਨਾਂ ਨੂੰ ਰਿਹਾ ਕਰਨਾ, ਇਹ ਡਿਸੀਜਨ ਹੈ। ਮਤਲਬ ਉਹਦੇ ਚ ਲਿਖਿਆ ਹੋਇਆ ਵੀ ਡਿਸੀਜਨ ਹੈ, ਤੇ ਉਹ ਪਤਾ ਨੀ ਕਿਵੇਂ ਰੁੜ ਜਾਂਦਾ, ਫਿਰ ਉਵੇਂ ਵਿੱਚ ਰੁੜ ਗਿਆ ਤੇ ਮੁੜ ਕੇ ਕੋਈ ਗੱਲ ਨੀ ਹੋ ਰਹੀ, ਕਿਤੇ ਕੋਈ ਕਹਿੰਦੇ ਟਾਈਮ ਹੀ ਨੀ ਦੇ ਰਿਹਾ ਵੱਖ ਵੱਖ ਮਾਮਲਿਆਂ ਦੇ ਉੱਤੇ। ਤੇ ਜਿਹੜੇ ਇਟ ਮੀਨਸ ਜਿਹੜੇ ਪੰਥਕ ਸਰੋਕਾਰ ਹੁੰਦੇ ਨੇ ਤੇ ਜਿਹੜੇ ਉਹਨਾਂ ਦੇ ਨਾਲੋਂ ਸਾਡੀ ਪੰਥਕ ਸਿਆਸਤ ਤੇ ਰਿਲੀਜੀਅਸ ਬਾਡੀਜ ਤੇ ਈਵਨ ਜਥੇਦਾਰ ਸਾਹਿਬਾਨ ਵੀ ਕਹਿੰਦੇ ਬਹੁਤ ਜ਼ਿਆਦਾ ਸਰਗਰਮ ਰੋਲ ਦੇ ਵਿੱਚ ਨਹੀਂ ਦਿਖਾਈ ਦਿੰਦੇ, ਕਹਿੰਦੇ ਕਹਿੰਦੇ ਚਲੋ ਗਾਹੇ ਵਗਾਹੇ ਜਦੋਂ ਰਾਜੋਆਣਾ ਇੱਕ ਚਿੱਠੀ ਲਿਖ ਦਿੰਦੇ ਨੇ ਤਾਂ ਬਿਆਨ ਦੇਣਾ ਪੈਂਦਾ, ਉਹ ਬਿਆਨ ਇੱਕ ਅਲੱਗ ਗੱਲ ਹੁੰਦੀ ਹੈ ਉਸ ਪੱਧਰ ਦੇ ਉੱਤੇ। ਤੇ ਉਹ ਜਿਹੜੀ ਹਿੰਮਤ ਹੈ, ਹੌਸਲਾ ਹੈ ਗੱਲ ਕਰਨ ਦਾ, ਜਿਵੇਂ ਤੁਸੀਂ ਪਹਿਲਾਂ ਉਦੋਂ ਕਿਹਾ ਉਦੋਂ ਬਹੁਤ ਟਫ ਸਿਚੁਏਸ਼ਨ ਸੀਗੀ ਜਦੋਂ ਤੁਸੀਂ ਮਾਰਚ ਖਾਲਸਾ ਮਾਰਚ ਉਹ ਲੀਕ ਲਏ ਵੀ ਚਲੋ ਆਪਾਂ ਚੱਲਦੇ ਹਾਂ, ਤੇ ਹੁਣ ਵੀ ਤਾਂ ਜਥੇਦਾਰ ਸਾਹਿਬ ਇੰਨਾ ਤਾਂ ਕਰ ਹੀ ਸਕਦੇ ਨੇ ਵੀ ਚਲੋ ਆਪਾਂ ਕੁਛ ਜਿਹੜੇ ਕੌਮੀ ਮੁੱਦੇ ਨੇ, ਜਿਹੜੇ ਵੱਖ ਵੱਖ ਮਾਮਲਿਆਂ ਦੇ ਮੁੱਦੇ ਨੇ, ਆਪਾਂ ਨੂੰ ਲੋਕਾਂ ਨੂੰ ਜੋੜਨ ਲਈ ਤਾਂ ਕਰ ਸਕਦੇ ਨੇ, ਨਾ ਡਾਇਰੈਕਟਲੀ ਪੋਲੀਟਿਕਸ ਦੇ ਵਿੱਚ ਜਾਣ, ਨਾ ਪੋਲੀਟਿਕਸ ਨੂੰ ਕੁਛ ਕਰਨ, ਤੇ ਹਾਲਾਂਕਿ ਉਹ ਤਾਂ ਟੈਂਪਰਲ ਸੀਟ ਹੈ, ਪੋਲੀਟਿਕਸ ਨਾਲ ਵੀ ਵਾਹ ਵਾਸਤਾ ਰੱਖਦੀ ਹੈ, ਜੇਕਰ ਪੰਥਕ ਮੁੱਦਿਆਂ ਦੇ ਤਾਂ ਉਹਨਾਂ ਨੂੰ ਡਾਇਰੈਕਸ਼ਨ ਵੀ ਦੇ ਸਕਦੀ ਹੈ। ਇਹ ਖਾਮੋਸ਼ੀ ਹੈ ਕਾਫੀ ਲੰਬੇ ਸਮੇਂ ਦੀ। ਤੁਹਾਡੀ ਗੱਲ ਸਾਹਿਬ ਸਿੰਘ ਜੀ ਮੈਂ ਬਿਲਕੁਲ 100% ਇਹਦੇ ਨਾਲ ਸਹਿਮਤ ਹਾਂ। ਮੈਂ ਤਾਂ ਬਹੁਤ ਸਾਰੇ ਸੱਜਣ ਅੱਜ ਵੀ ਪਿਆਰ ਵਾਲੇ ਮਿਲਦੇ ਹੈ, ਕਹਿੰਦੇ ਤੁਸੀਂ ਸਰਗਰਮ ਨਹੀਂ ਹੁੰਦੇ ਤੁਸੀਂ ਇਸ ਤਰ੍ਹਾਂ, ਮੈਂ ਉਹਨਾਂ ਨੂੰ ਇੱਕੋ ਹੀ ਕਹਿਣਾ ਵੀ ਭਾਈ ਮੈਂ ਪਿੱਛੇ ਰਹਿ ਕੇ ਵੀ ਸਰਗਰਮ ਹਾਂ, ਮੈਂ
चुप करके नहीं बैठा होया, मैं गाहे बगाहे जथेदार साहबान नाल फोन ते सही जां जिस तरह भी है सुनेहे भेज के राबता कायम करने की कोशिश हमेशा रखदा। और मैं थानू दस रही हाँ ये गल जदों सिंह साहब ज्ञानी हरप्रीत सिंह हो रही इन्हों अकाल तख्त साहब की सेवा बख्शिश होनी सी ते ए तीन दिन पहला मेरे को आए सुनेहा मैं फोन ते कि मैं थानू मिलना चाहना ते मैनू ये मेरे गल पै गई है सेवा ते मैनू तुहाडे कोल मैं गाइडलाइन लैनी चाहना मैनू दसो किवें ये सारा कुछ। तो मैं उस वेले डॉक्टर केहर सिंह डॉक्टर बलकार सिंह और सारे बुला के पटियाले असी 3 घंटे बैठे रहे हैं। उस वेले भी मैं इन्हों एक गल आखी सी सिंह साहब मेरे वेले तो हालात ही बड़े अणसुखावे सी तुहाडे कोल ते इस वेले हालात ही बहुत सुखावे हैं जिन्हें अकाली दल हुण कमजोर हो गया इन्हां ते कदी भी नहीं सीगा तुहानूं सेवा बख्शिश हो गई है ते कौम दीयां भावनावां दे तर्जमान बन के कशहरा परना मोटे ते रखो हमेशा कीमत देनी पै जाए पर समझौता ना करियो किसी गल दा। तुहानूं अकाली दल ने सेवा मुक्त नहीं कर सकना उस तरीके नाल जिवें साडे वेले सीगा छेती किते तुहाडी किसे गल ते उह नहीं कर सकणगे डट के इह करो इस तरीके नाल करो। सिंह साहिबानां दी लगातार मीटिंग बुला के विद्वानां दी पत्रकारां दी साबका फौजियां दी मीटिंग बुलाउंदे रहो महीने च इक इक दो दो वारी ते पुछो कि की कीता जा सकदा है दसो। मैं अकाल तख्त ते समुचे सिख पंथ दीआं देश विदेश विच वसदीआं सिख संगतां दीआं भावनावां दा तर्जमान आ। ये तर्जमानी मेरी जिहड़ी है ए ताही सिरे चढ़ सकती है जे मैनूं भावनावां तों तुसीं जाणू कराओगे। मैं कहा भी ये गल ए जदों तुसीं करोगे ना लगातार सरगर्मियां दी तां इहदे नाल अकाली दल ते भी यह प्रभाव पवेगा समें दीआं सरकारां ते भी प्रभाव पवेगा कि अकाल तख्त दा जथेदार चुप करके सिर्फ मत्थे टिकाउण वाला नहीं बल्कि इस वेले सरगर्म है ते उहदे नाल इह होएगा कि अकाली दल भी जिहड़ा मजबूत होवेगा अकाली दल ते तुहाडा अकाल तख्त साहिब दे बतौर जथेदार भी प्रभाव पवेगा ते समें दीआं सरकारां भी जिहड़ियां ने इह जिहड़े सिखां दे मसले ने इह जदों तुसीं उभारोंगे इहनां सारिआं नूं सज्जणां नूं नाल लै के पत्रकार फिर जिहड़ी गल करनगे ना उह तुहाडे तों प्रभावित हो के तुहाडे कोल पुछ के करनगे। मीडिया फिर अपनी मनमर्जी नाल उह जिहीआं गल्लां सेंसेशनल नहीं कर सकेगा जिस तरह दीआं हो रहीआं ने। बस तुसीं अपनी हैसीयत नूं अपनी पदवी दी जिम्मेवारी दा एहसास एक गल मैं कहा मैं तुहानूं फिर कहना कि धड़े नाल ना किसी नाल खड़े हो कीमत देनी पैंदी है औखे हो जांदे ने क्योंकि इन्हां लोकां नूं कुर्सियां दी ताकत माणन दा भुस पिया हुंदा है इह किसी दी टोका टोकाई बर्दाश्त नहीं करते हुंदे। पर जे इस वेले तुसीं अपना थोड़ा जिहा भी प्रभाव दिखा लोगे ते इह तुहानूं कर कुछ नहीं सकणगे तुहाडी गल मनण लई मजबूर हो जाणगे संगतां मजबूर करनगियां पर जो कुछ होया तुहाडे सामने है जी। ते सिंह साहिब इक होर सवाल जिहड़ा इह कदों शुरू होया पहला जां ऐसे समय शुरू होया कि तुहानूं गवर्नमेंट ऑफ इंडिया जथेदार अकाल तख्त नूं जां दूजे तख्तां दे जथेदार नूं खास तौर ते अकाल तख्त दे जथेदार नूं तां अपनी सिक्योरिटी देगी फिर पंजाब सरकार अपनी सिक्योरिटी देगी। सिक्योरिटी का मतलब तो यही होंगे बहुता कि तुसी तुहाडी टोटल इनफॉर्मेशन तुहाडी सारी गल कितें ना कितें चली रहिंदी है। खालसा पंथ अपने जथेदार की सिक्योरिटी आप नहीं कर सकता कोई डिफरेंट टाइप की टास्क फोर्स या बाकी ये कदों तो ट्रेंड चल पिया है। सिंह अपना साहब मीर सिंह जी जदों मैनू सेवा बख्शिश हुई ना 99 च ते इत्थे पुलिस दा पहरा हुंदा सीगा क्योंकि सिंह साहब दा कतल हो चुकिया सी ते जदों मैनू सेवा बख्शिश होई ते मैनू सिपाही भेजे गए बंदूकां वाले कि तुहाडे नाल रहणगे जे ते मैं कहा भाई मैं तां नहीं सिक्योरिटी लैणी ते पत्रकार अगले दिन आ गए मेरे कोलों पुछिया ते मैं उस वेले जो जवाब दिता उस वेले अखबारां दे विच छपिया होया अज भी रिकॉर्डेड है वो मैं ये आखिया कि मैं जेड़ी सरकार मेरी कौम दे बच्चियां दा रोज घाण करती है कतल करती है मैं उस सरकार की सिक्योरिटी नहीं लैनी ते मैं किसी तरह भी मेरे ते बड़ा जोर लगा मैं सच तुहानूं दसां कि मेरे नाल सिंह साहिब प्रोफेसर दर्शन सिंह नाराज हो गए इस गल करके
ਕਲਕੱਤਾ ਹੋਰੀ ਵੀ ਨਾਰਾਜ਼ ਹੋ ਗਏ ਕਿਉਂਕਿ ਉਹਨਾਂ ਕੋਲ ਸਿਕਿਉਰਿਟੀ ਗਾਰਡ ਸੀਗੇ ਤੇ ਉਹਨਾਂ ਨੇ ਕਿਹਾ ਵੀ ਇਹਦੇ ਨਾਲ ਤੇ ਸਾਡੀ ਸਾਡਾ ਅਪਮਾਨ ਹੋਇਆ ਤੁਸੀਂ ਇਹ ਗੱਲ ਕਿ ਸਿਕਿਉਰਿਟੀ ਨਹੀਂ ਲੈਣੀ ਤੇ ਸਾਡੇ ਕੋਲ ਜਾਏਗੀ ਇਹਦਾ ਮਤਲਬ ਤੁਸੀਂ ਸਾਨੂੰ ਉਹ ਕੀਤਾ ਹੈ ਕਟਹਿਰੇ 'ਚ ਖੜੇ। ਮੈਂ ਉਹਨੂੰ ਕਿਹਾ ਰੱਬ ਦਾ ਵਾਸਤਾ ਮੈਂ ਤੁਹਾਡੇ ਬਾਰੇ ਕੁਛ ਨਹੀਂ ਆਖਿਆ, ਮੈਂ ਤੇ ਆਪਣੇ ਬਾਰੇ ਆਖਿਆ ਵੀ ਮੈਂ ਸਿਕਿਉਰਿਟੀ ਨਹੀਂ ਲੈਣੀ, ਮੇਰੀ ਸਿਕਿਉਰਿਟੀ ਗੁਰੂ ਹੈ ਤੇ ਮੇਰੀ ਸਿਕਿਉਰਿਟੀ ਗੁਰੂ ਦੀਆਂ ਸੰਗਤਾਂ ਨੇ, ਮੈਂ ਉਹਨਾਂ ਨਾਲ ਤੇ ਮੇਰੇ ਕੋਲ ਸੇਵਾਦਾਰ ਹੁੰਦੇ ਸੀ ਸਿਰਫ ਕਿਰਪਾਨਾਂ ਨਾਲ ਜਿਹੜੇ ਤੇ ਸਾਨੂੰ ਅੱਧੀ ਅੱਧੀ ਰਾਤ ਨੂੰ ਵੀ CRP ਵਾਲੇ ਬੋਲ ਕਬੋਲ ਵੀ ਬੋਲਦੇ ਸੀ। ਮੈਂ ਇੱਕੋ ਹੀ ਰੱਖਿਆ ਹੋਇਆ ਸੀ ਵੀ ਤਖ਼ਤ ਸਾਹਿਬ ਤੇ ਘੱਟ ਰਹਿਣਾ ਹੈ, ਸੰਗਤਾਂ ਵਿੱਚ ਜ਼ਿਆਦਾ ਵਿਚਰਨਾ ਹੈ ਤਾਂ ਕਿ ਇੱਕ ਚੇਤਨਾ ਜਿਹੜੀ ਹੈ ਉਹ ਦਹਿਸ਼ਤ ਵਿੱਚੋਂ ਕੱਢਣ ਵਾਲੀ ਪੈਦਾ ਕੀਤੀ ਜਾ ਸਕੇ। ਸਾਡੀਆਂ ਮੇਰੇ ਕੋਲ ਬੱਸ ਹੁੰਦੀ ਸੀ, ਤਲਾਸ਼ੀਆਂ ਲੈਣੀਆਂ ਮੇਰੇ ਸੇਵਾਦਾਰਾਂ ਨੂੰ ਨਾਲ, ਉਹਨਾਂ ਨੂੰ ਬੁਰਾ ਭਲਾ ਕਹਿਣਾ, ਪਰ ਮੈਂ ਉਹਨਾਂ ਨੂੰ ਇੱਕੋ ਕਹਿੰਦਾ ਸੀਗਾ ਵੀ ਕੋਈ ਗੱਲ ਨਹੀਂ, ਆਪਾਂ ਬੋਲ ਕਬੋਲ ਸੁਣ ਲਾਂਗੇ, ਇਹ ਸਰਕਾਰ ਜਿਹੜੀ ਕੁਛ ਕਰਨਾ ਚਾਹੁੰਦੀ ਹੈ ਨਾ ਆਪਣੇ ਨਾਲ, ਇਹ ਨਹੀਂ ਆਪਾਂ ਨੇ ਕਰਨਾ, ਨਾ ਸਰਕਾਰ ਦੀ ਸਿਕਿਉਰਿਟੀ ਲਈਏ ਤੇ ਨਾ ਹੀ ਆਪਾਂ ਸਰਕਾਰ ਦੀ ਇਹਨਾਂ ਨਾਲ ਬੋਲ ਕਬੋਲਾਂ ਨਾਲ ਕੋਈ ਸਮਝੌਤਾ ਕਰਨਾ, ਇਹਨਾਂ ਤੋਂ ਭੈ ਨਹੀਂ ਖਾਣਾ ਤੁਸੀਂ, ਤੁਹਾਨੂੰ ਕੁਛ ਨਹੀਂ ਹੁੰਦਾ, ਉਹਨਾਂ ਵੱਲ ਬੰਦੂਕਾਂ ਵੀ ਤਾਣ ਲੈਣੀਆਂ। ਵਿਚਾਰਿਆਂ ਨੇ ਕਈ ਵਾਰੀ ਘਬਰਾ ਵੀ ਜਾਣਾ ਸੇਵਾਦਾਰਾਂ ਨੇ, ਕਹਿਣਾ ਨਾ ਕੋਈ ਗੱਲ ਨਹੀਂ, ਜਿੰਨਾ ਚਿਰ ਮੇਰਾ ਸਰੀਰ ਹੈਗਾ ਮੈਂ ਅੱਗੇ ਹੋਵਾਂਗਾ, ਤੁਸੀਂ ਪਿੱਛੇ ਹੋਵੋਗੇ, ਪਹਿਲਾਂ ਮੈਂ ਗੋਲੀ ਝੱਲਾਂਗਾ ਆਪਣੇ CRP ਦੀ ਜਾਂ ਫੌਜ ਦੀ, ਫਿਰ ਤੁਹਾਡੀ ਵਾਰੀ ਆਏਗੀ। ਤੋ ਏਦਾਂ ਉਹ ਸਮਾਂ ਜਿਹੜਾ ਨਾ 7 ਸਾਲ ਸਾਹਮੀਰ ਸਿੰਘ ਜੀ ਗੁਜ਼ਾਰਿਆ, ਮੈਨੂੰ ਕਦੀ ਲੋੜ ਨਹੀਂ ਪਈ ਸਰਕਾਰੀ ਸਿਕਿਉਰਿਟੀ ਦੀ, ਤੇ ਭਾਵੇਂ ਆਪਣੇ ਵੀ ਨਾਰਾਜ਼ ਹੋਏ, ਪਰ ਅੱਜ ਜੇ ਇਸ ਤਰ੍ਹਾਂ ਦੀ ਨੌਬਤ ਹੈ। ਮੈਨੂੰ ਇੱਕ ਵੇਲੇ ਯਾਦ ਹੈ, ਤੁਹਾਨੂੰ ਮੈਂ ਇੱਕ ਹੋਰ ਗੱਲ ਦੱਸਾਂ ਇਹਦੇ ਨਾਲ ਹੀ ਸੰਬੰਧਿਤ। ਪ੍ਰਕਾਸ਼ ਸਿੰਘ ਬਾਦਲ ਇੱਕ ਵਾਰੀ ਮੈਨੂੰ ਕਹਿੰਦੇ, ਸਿੰਘ ਸਾਹਿਬ ਬੰਦੇ ਆਪਣੇ ਨਾਲ ਰੱਖਿਆ ਕਰੋ ਸਿਪਾਹੀ ਸਪੂਈ ਨਾਲ। ਮੈਂ ਆਖਿਆ ਜੀ ਵੀ ਕਾਹਦੇ ਵਾਸਤੇ? ਕਹਿੰਦੇ ਤੁਸੀਂ ਇਕੱਲੇ ਤੁਰੇ ਫਿਰਦੇ ਹੋ, ਗੱਲ ਇਹ ਨਹੀਂ ਹੈ ਵੀ ਤੁਹਾਨੂੰ ਕੁਛ ਹੋ ਜਾਏਗਾ, ਅਸਲ ਵਿੱਚ ਗੱਲ ਇਹ ਹੈ ਭਾਈ ਬੰਦੇ ਦੀ ਹੈਸੀਅਤ ਰੁਤਬਾ ਬਣਿਆ ਰਹਿੰਦਾ, ਰੁਤਬਾ ਬਣਦਾ ਹੈ। ਕਹਿੰਦੇ ਮੈਂ ਤੁਹਾਨੂੰ ਆਪਣੀ ਗੱਲ ਦੱਸਦਾ ਭਾਈ ਨਾ, ਮੈਂ ਵੀ ਇੱਕ ਵਾਰੀ ਤੁਹਾਡੇ ਵਾਂਗ ਭਾਵੁਕ ਹੋ ਕੇ ਨਾ 3-4 ਬੰਦੇ ਆਪਣੇ ਨਾਲ ਰੱਖੇ ਤੇ ਇੱਕ ਕਾਰ ਹੁੰਦੀ ਸੀਗੀ, ਤੇ ਕਹਿੰਦੇ ਮੈਂ ਜਦੋਂ ਜਾਣਾ ਤੇ ਲੋਕਾਂ ਨੇ ਕੋਈ ਬਹੁਤਾ ਮੇਰੇ ਵੱਲ ਧਿਆਨ ਹੀ ਨਾ ਦੇਣਾ ਤੇ ਮੈਨੂੰ ਥੋੜ੍ਹਾ ਜਿਹਾ ਉਪਰਾ ਉਪਰਾ ਲੱਗਣਾ, ਭਾਈ ਇਹ ਕੀ ਗੱਲ ਆ, ਮੈਂ ਹੁਣ ਉਹੀ ਹਾਂ ਪਹਿਲਾਂ ਵਾਲਾ ਹੀ ਤੇ ਹੁਣ ਲੋਕੀ ਪਤੇ ਵੀ ਨਹੀਂ ਉੱਦਾਂ ਦੀ ਬੁਲਾਉਂਦੇ। ਤੇ ਮੈਨੂੰ ਮੇਰੇ ਸ਼ੁਭ ਚਿੰਤਕ ਨੇ ਕਿਸੇ ਨੇ ਆਖਿਆ, ਮੇਰੇ ਸਾਥੀਆਂ ਨੇ, ਭਾਈ ਬਾਦਲ ਸਾਹਿਬ ਤੁਸੀਂ ਅਸਲ ਵਿੱਚ ਆਹ ਨਾ ਜਿਹੜੀ ਨਾਲ ਜਿਹੜਾ ਆਪਣਾ ਰੱਖਿਆ ਨਾ ਠਾਠਾ ਬਾਗਾ ਇਹ ਛੱਡਤਾ, ਤੇ ਕਹਿੰਦੇ ਉਹ ਤੋਂ ਬਾਅਦ ਫਿਰ 4-5 ਗੱਡੀਆਂ ਮੈਂ ਅੱਗੇ ਪਿੱਛੇ ਰੱਖਣੀਆਂ ਤੇ ਸਾਰਿਆਂ ਨੇ ਗੋਡੀਆਂ ਹੱਥ ਲਾਉਣਾ ਤੇ ਸਲਾਮਾਂ ਮਾਰਨੀਆਂ ਤੇ ਤੁਸੀਂ ਨਾਲ ਰੱਖਿਆ ਕਰੋ ਇਸ ਤਰ੍ਹਾਂ। ਮੈਂ ਆਖਿਆ ਬਾਦਲ ਸਾਹਿਬ ਤੁਹਾਨੂੰ ਰਾਜਨੀਤਿਕਾਂ ਨੂੰ ਲੋੜ ਹੋਊਗੀ, ਮੈਂ ਸੱਚੇ ਪਾਤਸ਼ਾਹ ਦੇ ਦਰ ਦਾ ਸੰਗਤਾਂ ਦਾ ਚੌਰ ਬਾਜ਼ਾਰ ਹਾਂ, ਮੈਨੂੰ ਅਸੀਸਾਂ ਹੀ ਬਹੁਤ ਨੇ ਸੰਗਤਾਂ ਦੀਆਂ, ਇਹ ਗੋਡੇ ਹੱਥ ਲਵਾਉਣ ਦੀ ਤੇ ਸਲਾਮਾਂ ਕਰਾਉਣ ਦੀ ਲੋੜ ਮਹਾਰਾਜ ਨੇ ਮੈਨੂੰ ਨਹੀਂ ਰਹਿਣ ਦਿੱਤੀ। ਸੋ ਅੱਜ ਜੇ ਇਸ ਤਰ੍ਹਾਂ ਦੀ ਕੋਈ ਗੱਲ ਹੈਗੀ ਹੈ, ਮੈਂ ਸਮਝਦਾ ਕਿ ਇਹ ਤੋਂ ਸੰਕੋਚ ਕੀਤਾ ਜਾ ਸਕਦਾ ਹੈ। ਗੁਰੂ ਦੇ ਸਿੱਖਾਂ ਤੇ ਭਰੋਸਾ ਕਰਕੇ ਆਪਣੇ ਆਪ ਨੂੰ ਸਰੀਰਕ ਤੌਰ ਤੇ ਮਾਨਸਿਕ ਤੌਰ ਤੇ ਜੇ ਗੁਰੂ ਦੇ ਸੰਗਤਾਂ ਦੇ ਪੰਥ ਦੇ ਹਵਾਲੇ, ਤੇ ਮੈਨੂੰ ਉਹ ਦਿਨ ਵੀ ਯਾਦ ਹੈ ਜਿੱਦਣ ਉਹ ਕੀ VP ਸਿੰਘ ਸੀ ਜੀ, ਉਹ ਪ੍ਰਾਈਮ ਮਿਨਿਸਟਰ ਬਣੇ, ਹਾਂਜੀ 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 VP ਸਿੰਘ ਸੀ ਨਾ ਉਹਨਾਂ ਦਾ ਨਾਂ, VP ਸਿੰਘ ਖੁੱਲੀ ਜੀਪ ਚ ਅੰਮ੍ਰਿਤਸਰ ਚ ਵੀ ਘੁੰਮ ਕੇ ਗਏ ਉਦੋਂ ਜਦੋਂ, ਹਾਂ ਉਸ ਵੇਲੇ ਆਖਿਆ ਇੰਟੈਲੀਜੈਂਸ ਨੇ ਕਿ ਤੁਹਾਡੀ ਜਾਨ ਨੂੰ ਉੱਥੇ ਖਤਰਾ ਹੋ ਸਕਦਾ ਹੈ। ਉਹ ਕਹਿੰਦੇ ਕਿ ਨਹੀਂ, ਮੈਂ ਤਾਂ ਉਹਨਾਂ ਤੇ ਭਰੋਸਾ ਕਰਕੇ ਜਾਵਾਂਗਾ। ਔਰ ਮੈਂ ਬਹੁਤ ਉਹ ਦਿਨ ਮੈਨੂੰ ਉਹ ਯਾਦ ਹੈ ਅੱਜ ਵੀ ਕਿ ਮੈਂ ਸੰਗਤਾਂ ਦੇ ਉਹੀ ਮੇਰੀ ਸਿਕਿਉਰਿਟੀ ਹੋਣਗੀਆਂ, ਔਰ ਉਸ ਵੇਲੇ ਗੁਰੂ ਕੇ ਸਿੱਖਾਂ ਨੇ ਸਭ ਕੁਝ ਭੁਲਾ ਕੇ ਬਾਹਾਂ ਦੀ ਚੇਨ ਬਣਾ ਕੇ ਉਹਦੇ ਵਿੱਚੋਂ ਲੰਘਾ ਕੇ ਉਹ ਪਰਕਰਮਾ ਚੋਂ ਲੈ ਕੇ ਗਏ ਸੀ। ਉਹਨੂੰ ਸਿੱਖ ਤੇ ਭਾਈ ਇੰਨੇ ਭੋਲੇ, ਇੰਨੀ ਸੁੱਚੀ ਬਿਰਤੀ ਵਾਲੇ ਨੇ ਸਿੱਖ ਸੰਗਤਾਂ ਤੇ ਪੰਥ ਤੇ, ਇੰਨਾ ਬਖਸ਼ਿੰਦ ਹੈ, ਇੰਨਾ ਮਿਹਰਬਾਨ ਹੋ ਜਾਂਦਾ ਕੋਈ ਇਹਦਾ ਬਣ ਕੇ ਤੇ ਦੇਖੇ ਸਹੀ। ਹਾਂ ਠੀਕ ਹੈ, ਦੁਖੀਆਂ ਨੇ, ਗੱਲਾਂ ਕਰਨੀਆਂ ਹੁੰਦੀਆਂ ਨੇ, ਇਲਜ਼ਾਮ ਲਾਉਣੇ ਹੁੰਦੇ ਆ, ਪਰ ਸੰਗਤਾਂ ਜਦੋਂ ਪਿਆਰ ਦੇਣ ਤੇ ਆਉਂਦੀਆਂ ਨਾ ਗੁਰੂ ਕੇ ਸਿੱਖ, ਤਾਂ ਉਹ ਕੁਛ ਵੀ ਨਹੀਂ ਛੱਡਦੇ, ਸਭ ਕੁਛ। ਅੱਜ ਤੱਕ ਤੁਸੀਂ ਦੇਖ ਲਓ, ਅਕਾਲੀਆਂ ਨੇ ਜਦੋਂ ਜੋ ਮੰਗਿਆ ਪੰਥ ਕੋਲੋਂ, ਗੁਰੂ ਕੇ ਸਿੱਖਾਂ ਕੋਲੋਂ, ਤਨ ਕਰਕੇ ਮੰਗਿਆ, ਧਨ ਕਰਕੇ ਮੰਗਿਆ, ਮਨ ਕਰਕੇ ਮੰਗਿਆ, ਸਭ ਕੁਛ ਛੱਡ ਕੇ ਉਹ ਮੈਂ ਮਰਾਂ ਪੰਥ ਜੀਵੇ ਦੀ ਬਿਰਤੀ ਦੇ ਅਧੀਨ ਸਭ ਕੁਛ ਆਪਣਾ ਆਪਾ ਹਵਾਲੇ ਕਰਦੇ। ਲੱਖ ਮਰ ਜੀਵੜੇ ਇਕੱਠੇ ਕਰਨੇ ਅਰਦਾਸ ਲਈ ਤੇ ਸਾਨੂੰ ਚਾਹੀਦੇ ਹੈ, ਤੇ ਲੱਖ ਤੋਂ ਵੀ ਵੱਧ ਉੱਥੇ ਇਕੱਠੇ ਹੋ ਗਏ ਸੀਗੇ।
इस गल वास्ते होर किन्ना क सबूत सानू चाहिए कि यह पंथ ते रखवाला बनता है कोई एदा बन के ते देखे सही। ਸੁਖ ਸਾਹਿਬ ਇੱਕ ਹੋਰ ਲਾਸਟ ਕੁਐਸਚਨ ਮੇਰੇ ਦਿਮਾਗ 'ਚ ਆਉਂਦਾ, ਟਾਈਮ ਵੀ ਕਾਫੀ ਹੋ ਗਿਆ ਆਪਣਾ, ਘੰਟਾ ਹੋ ਚੱਲਿਆ, ਤੇ ਜਿਹੜਾ 300 ਸਾਲਾਂ ਤੇ ਖਾਲਸਾ ਪੰਥ ਦੇ ਸਾਜਨਾ ਦਿਵਸ ਤੇ ਤਿੰਨੋਂ ਫੌਜਾਂ ਦੇ ਮੁਖੀ ਆਏ, ਅਕਾਲੀ ਦਲ ਦੇ ਕੁਛ ਸੱਜਣੇ ਕਹਿੰਦੇ ਨੇ ਵੀ ਉਦੋਂ ਨਾ ਬਹੁਤ ਵੱਡਾ ਸਾਰੀ ਇਹਦਾ ਮਤਲਬ ਇੰਡੀਅਨ ਸਟੇਟ ਦੀ ਇੱਕ ਮਾਫੀ ਟਾਈਪ ਹੀ ਹੋ ਗਈ, ਉਹ ਤਿੰਨ ਫੌਜਾਂ ਦੇ ਬੰਦਿਆਂ ਦਾ ਇੱਥੇ ਆ ਕੇ ਨਤਮਸਤਕ ਹੋਣਾ ਇਹ ਬਹੁਤ ਬੜੀ ਗੱਲ ਸੀ ਦਰਬਾਰ ਸਾਹਿਬ ਤੇ ਹਮਲੇ ਤੋਂ ਬਾਅਦ, ਬਾਕੀ ਘਟਨਾਵਾਂ ਤੋਂ ਬਾਅਦ ਸਾਰੀਆਂ ਚੀਜ਼ਾਂ ਨੇ। ਇਹ ਲੌਜਿਕ ਲੋਕਾਂ ਦੇ ਦਿਮਾਗਾਂ ਚ ਮੇਰੇ ਖਿਆਲ ਘਰ ਨਹੀਂ ਕਰ ਪਾ ਰਿਹਾ, ਇਹਦੇ ਪਿੱਛੇ ਕੀ ਇਹਨੂੰ ਮੰਨਿਆ ਜਾ ਸਕਦਾ ਕਿ ਉਸ ਲਿਹਾਜ਼ ਦੇ ਨਾਲ ਕਿ ਕਿਉਂਕਿ ਗੌਰਮੈਂਟ ਬਦਲ ਗਈ ਸੀ ਫਿਰ ਉੱਥੇ ਫੌਜਾਂ ਦੇ ਮੁਖੀ ਆ ਗਏ ਤੇ ਇਹਦੇ ਨਾਲ ਕਥਾਰਸਿਸ ਹੋ ਗਿਆ ਸੀ ਸਾਰਾ? ਨਹੀਂ ਇਹ ਦੇਖੋ ਇਹ ਇਸ ਤਰੀਕੇ ਨਾਲ ਪੋਚਾ ਪਾਚੀ ਦੀਆਂ ਗੱਲਾਂ ਨਹੀਂ ਠੀਕ ਹੁੰਦੀਆਂ, ਦਲੀਲਾਂ ਤੇ ਖੜੀਆਂ ਹੋ ਜਾਂਦੀਆਂ, ਜਿਹੜੇ ਵੱਡੇ ਤੋਂ ਵੱਡੇ ਗੁਨਾਹ ਦੀਆਂ ਵੀ ਦਲੀਲਾਂ ਤੇ ਖੜੀਆਂ ਕੀਤੀਆਂ ਜਾਂ ਸਾਹਮਣੇ ਕੀਤੇ ਹੋਏ ਕਤਲ ਦੀਆਂ ਵੀ ਦਲੀਲਾਂ ਖੜੀਆਂ ਕਰ ਲੈਂਦੇ ਜੱਜ ਦੇ ਸਾਹਮਣੇ ਅਗਲੇ, ਇਹ ਨਹੀਂ ਗੱਲ। ਸੱਚੀ ਸੁੱਚੀ ਭਾਵਨਾ ਦੇ ਨਾਲ ਨਿਮਾਣੇ ਹੋ ਕੇ ਆਪਣੀ ਕਿਸੇ ਵੀ ਭੁੱਲ ਦਾ ਅਹਿਸਾਸ ਕਰ ਲੈਣਾ, ਇਹਦੇ ਨਾਲ ਬੰਦਾ ਛੋਟਾ ਨਹੀਂ ਹੁੰਦਾ, ਬੰਦਾ ਵੱਡਾ ਹੁੰਦਾ। ਮੈਂ ਤੇ ਇਹਨਾਂ ਅਕਾਲੀ ਆਗੂਆਂ ਨੂੰ ਵੀ ਕਹਿੰਦਾ ਰਿਹਾ, ਉਹ ਭਾਈ ਅਕਾਲ ਤਖ਼ਤ ਤੇ ਜਿਹੜਾ ਆਪਣੇ ਆਪ ਨੂੰ ਸਮਰਪਿਤ ਹੋ ਕੇ ਆ ਗਿਆ ਉਹ ਕਦੀ ਇੱਥੋਂ ਖਾਲੀ ਨਹੀਂ ਗਿਆ, ਉਹਨੂੰ ਮਿਲਿਆ ਹੀ ਮਿਲਿਆ ਇੱਥੋਂ। ਬੂਟਾ ਸਿੰਘ ਵੀ ਜਦੋਂ ਆਉਣਾ ਸੀਗਾ ਮੇਰੇ ਕੋਲ ਚਿੱਠੀ, ਮਨਜੀਤ ਸਿੰਘ ਕਲਕੱਤਾ ਹੋਰੀ ਲੈ ਕੇ ਆਏ ਸੀਗੇ ਮੁਆਫੀ ਵਾਸਤੇ, ਮੈਂ ਉਹਨੂੰ ਕਿਹਾ ਸੀਗਾ ਵੀ ਚਿੱਠੀਆਂ ਨਾਲ ਨਹੀਂ, ਇੱਥੇ ਤੇ ਜਦੋਂ ਆਉਣਾ ਹੈ ਨਿਮਾਣੇ ਹੋ ਕੇ ਜਿੱਦਣ ਆ ਗਿਆ ਉਸ ਦਿਨ ਕਹਿੰਦੇ ਵੀ ਇਹ ਤੇ ਤੁਹਾਡੀ ਜਾਨ ਨੂੰ ਖਤਰਾ ਹੋਊਗਾ, ਤੁਹਾਡਾ ਹੋਏਗਾ, ਔਰ ਸੱਚੀ ਮੁੱਚੀ ਹੋਇਆ ਵੀ ਮੇਰੇ ਤੇ। ਉਸ ਵੇਲੇ ਹੀ ਬੂਟਾ ਸਿੰਘ ਕੋਲੋਂ ਕਰੋੜਾਂ ਰੁਪਈਏ ਲੈ ਕੇ, 11 ਲੱਖ ਦੀ ਤੇ ਉਸੇ ਦਿਨ ਹੀ ਆ ਗਈ ਸੀ ਖਬਰ ਕਿ 11 ਲੱਖ 'ਚ ਸਮਝੌਤਾ ਹੋਇਆ ਮਾਫ਼ ਕਰਨ ਦਾ। ਮੈਂ ਕਿਹਾ ਨਾ, ਮੇਰੇ ਸਾਹਮਣੇ ਜਦੋਂ ਕੋਈ ਨਿਮਾਣਾ ਹੋ ਕੇ ਆਉਂਦਾ ਤੇ ਮੇਰੇ ਸਤਿਗੁਰੂ ਦਾ ਬਾਣੀ ਚ ਹੁਕਮ ਹੈ, ਕੋਈ ਨਿੰਦਕ ਹੋਵੇ ਸਤਿਗੁਰੂ ਦਾ ਫਿਰ ਸ਼ਰਨ ਗੁਰ ਆਵੇ, ਪਿਛਲੇ ਗੁਨਾਹ ਸਤਿਗੁਰ ਬਖਸ਼ ਲਏ, ਸਤਸੰਗਤ ਨਾਲ ਰਲਾਵੇ, ਇਸ ਗੁਰੂ ਦੇ ਬਚਨ ਵੱਲ ਮੈਂ ਪਿੱਠ ਨਹੀਂ ਕਰ ਸਕਦਾ। ਜੇ ਕੋਈ ਆਏਗਾ ਨਿਮਾਣਾ ਬਣ ਕੇ ਔਰ ਸੁੱਚੀ ਭਾਵਨਾ ਨਾਲ, ਕੋਈ ਵੀ ਹੋਵੇ, ਸਿੱਖ ਹੋਵੇ ਗੈਰ ਸਿੱਖ ਹੋਵੇ, ਤੇ ਗੁਰੂ ਵੀ ਬਖਸ਼ਿੰਦਾ, ਪੰਥ ਵੀ ਬਖਸ਼ਿੰਦਾ। ਹਾਂ, ਸਿੰਘ ਸਾਹਿਬਾਨ ਨੇ ਬੈਠ ਕੇ ਜਿਹੜੀ ਮਰਿਆਦਾ ਵਿੱਚ ਤਨਖਾਹ ਲਾਉਣੀ ਹੈ, ਸਜ਼ਾ ਨਹੀਂ ਹੁੰਦੀ। ਅਸੀਂ ਤੇ ਹੋਰ ਦਾ ਹੋਰ ਬਣਾ ਲਿਆ ਨਾ ਵਿਧੀ ਵਿਧਾਨ, ਲਫਜ਼ਾਂ ਦੀ ਮਾਨਸਿਕਤਾ ਹੀ, ਲਫਜ਼ਾਂ ਦੇ ਅਰਥ ਹੀ ਬਦਲ ਕੇ ਰੱਖਤੇ। ਤਨਖਾਹ ਲਫਜ਼ ਸੀ, ਸਜ਼ਾ ਲਫਜ਼ ਨਹੀਂ ਸੀ। ਇਹ ਤਨਖਾਹ ਉਸ ਦੇ ਛੋਟੇਪਣ ਨੂੰ ਵੱਡੇਪਣ ਵਿੱਚ ਬਦਲਣ ਵਾਸਤੇ ਸੀ। ਇਹ ਵੱਡੇ ਗੁਰੂ ਦੀਆਂ ਵੱਡੀਆਂ ਗੱਲਾਂ, ਪੂਰਨ ਗੁਰੂ ਦੀਆਂ, ਪੂਰੇ ਖਾਲਸਾ ਪੰਥ ਦੀਆਂ ਇਹ ਵੱਡੀਆਂ ਗੱਲਾਂ ਸੀਗੀਆਂ ਜਿਹੜੀਆਂ ਅੱਜ ਸਾਡੀ ਬਿਮਾਰ ਮਾਨਸਿਕਤਾ ਨੇ ਬਹੁਤ ਹੋਰ ਤਰ੍ਹਾਂ ਦੀਆਂ ਬਣਾ ਕੇ ਰੱਖ ਦਿੱਤੀਆਂ। ਗੁਰੂ ਕਰੇ ਇਹ ਲੋਕੀ ਸਮਝਣ ਇਸ ਗੱਲ ਨੂੰ, ਇਹ ਅਕਾਲੀ ਆਗੂ ਵੀ ਤੇ ਗੈਰ ਸਿੱਖ ਵੀ ਜਿਹੜੇ ਜ਼ਿੰਮੇਵਾਰ ਸੱਜਣ ਨੇ ਉਹ ਇਸ ਗੱਲ ਨੂੰ ਸਮਝਣ ਕਿ ਕਿਤੇ ਵੀ ਜਾ ਕੇ ਧਰਮ ਅਸਥਾਨ ਤੇ ਜਾ ਕੇ ਆਪਣੇ ਆਪ ਨੂੰ ਪੇਸ਼ ਕਰਕੇ ਆਪਣੀ ਭੁੱਲ ਦਾ ਅਹਿਸਾਸ ਕਰਕੇ ਝੁਕਣਾ, ਇਹਦੇ ਨਾਲ ਕਦੀ ਬੰਦਾ ਛੋਟਾ ਨਹੀਂ ਹੁੰਦਾ। ਕਰ ਲੈਣਾ ਚਾਹੀਦਾ, ਬਿਨਾਂ ਦੇਰੀ ਤੋਂ ਕਰ ਲੈਣਾ ਚਾਹੀਦਾ। ਸਰਦਾਰ ਬੂਟਾ ਸਿੰਘ ਨੂੰ ਉਹਦੀ ਘਰਵਾਲੀ ਨੇ ਆਖਿਆ ਸੀਗਾ, ਬਿਮਾਰ ਹੋ ਗਈ ਜਦੋਂ ਅੱਤ ਦੀ ਆਖਰੀ ਸਵਾਸਾਂ ਦੇ ਸੀ, ਭਈ ਮੈਨੂੰ ਛੇਕਿਆ ਛੇਕਿਆ ਹੀ ਤੋਰ ਦੇਣਾ ਇਸ ਸੰਸਾਰ ਚੋਂ, ਮੈਂ ਨਹੀਂ ਜਾਣਾ ਚਾਹੁੰਦੀ, ਇਸ ਤਰੀਕੇ ਨਾਲ ਤੂੰ ਪੇਸ਼ ਹੋ ਜਾਓ ਤੁਸੀਂ, ਮੇਰਾ ਮਨ ਵੀ ਜਿਹੜਾ ਹੈ ਉਹ ਸੰਤੁਸ਼ਟ ਹੋ ਜਾਏ, ਮੈਂ ਸੁਰਖਰੂ ਹੋ ਕੇ ਜਾ ਸਕਾਂ ਸੰਸਾਰ ਤੋਂ। ਤੇ ਬੂਟਾ ਸਿੰਘ ਹੋਰਾਂ ਨੇ ਆਪਣੀ ਘਰਵਾਲੀ ਦੀਆਂ ਭਾਵਨਾਵਾਂ ਸਮਝ ਕੇ ਇਹ ਸਾਰਾ ਕੁਛ ਕੀਤਾ। ਗ੍ਰਹਿ ਮੰਤਰੀ ਹੁੰਦਿਆਂ ਫਿਰ ਉਸ ਤਰੀਕੇ ਨਾਲ ਜੋ ਉਹਨੇ ਕੀਤਾ ਉਸ ਵੇਲੇ ਤੁਹਾਨੂੰ ਪਤਾ ਹੈ ਜਿਸ ਜੋ ਹੋਇਆ, ਭਾਵੇਂ ਮੈਨੂੰ ਬਹੁਤ ਕੀਮਤ ਦੇਣੀ ਪਈ, ਪਰ ਉਸ ਇਨਸਾਨ ਦਾ ਉਹ ਛੋਟਾਪਣ ਜਿਹੜਾ ਫਿਰ ਵੱਡੇਪਣ 'ਚ ਬਦਲਿਆ। ਜਦੋਂ ਮੈਂ ਹਿੰਦੁਸਤਾਨ 'ਚ ਵਿਚਰਨਾ ਤੇ ਲੋਕਾਂ ਨੇ, ਗੈਰ ਸਿੱਖਾਂ ਨੇ ਇਕੱਠੇ ਹੋਣਾ ਕਿਤੇ ਥਾਂ ਥਾਂ ਤੇ ਵੀ ਇਹ ਹੈ ਜਿਹਨੇ ਭਾਰਤ ਦੇ ਗ੍ਰਹਿ ਮੰਤਰੀ ਨੂੰ ਉੱਥੇ ਇਸ ਤਰੀਕੇ ਨਾਲ ਸਜ਼ਾ ਲਾਈ ਸੀ, ਉਹਨਾਂ ਵਾਸਤੇ ਤੇ ਉਹ ਸਜ਼ਾ ਹੀ ਸੀ। ਤੋ ਇਹ ਦੋਨੋਂ ਹੀ ਤਰ੍ਹਾਂ, ਭਾਵੇਂ ਤਖ਼ਤ ਸਾਹਿਬਾਨ ਦੇ ਜਥੇਦਾਰ ਸਾਹਿਬਾਨ ਨੇ ਤੇ ਭਾਵੇਂ ਇਹ ਜ਼ਿੰਮੇਵਾਰ ਸੱਜਣ ਨੇ ਕਿਸੇ ਵੀ ਕੁਤਾਹੀ ਦੇ, ਭਾਵੇਂ ਉਹ ਜਾਣੇ ਵਿੱਚ ਹੋਈ ਅਣਜਾਣੇ ਵਿੱਚ ਹੋਈ, ਇਸ ਨੂੰ ਜੇ ਪੰਥ ਦੀਆਂ ਅਸੀਸਾਂ ਦਾ ਪਾਤਰ ਕਿਸੇ ਨੇ ਬਣਨਾ ਹੈ, ਜੇ ਪੰਥ ਕੋਲੋਂ ਪਿਆਰ ਲੈਣਾ ਹੈ, ਸਤਿਕਾਰ ਲੈਣਾ ਹੈ, ਤੇ ਪੰਥ ਤੇ ਸਭ ਕੁਛ ਦੇਣ ਵਾਸਤੇ ਤਿਆਰ ਹੋਇਆ, ਗੁਰੂ ਨੂੰ ਵੀ ਤੇ ਗੁਰੂ ਦੇ ਨਿਵਾਜੇ ਹੋਏ ਜ਼ਿੰਮੇਵਾਰ ਸੱਜਣਾਂ ਨੂੰ, ਭਾਵੇਂ ਉਹ ਆਗੂ ਸੀ, ਭਾਵੇਂ ਕਿਸ ਰੂਪ, ਜਦੋਂ ਵੀ ਉਹ ਦਾਸ ਬਣ ਕੇ ਆਏ ਨੇ, ਬਹੁਤ ਕੁਛ ਦਿੱਤਾ ਹੈ ਕੌਮ ਨੇ, ਸਭ ਕੁਛ ਦਿੱਤਾ ਹੈ, ਹੁਣ ਵੀ ਮਿਲ ਸਕਦਾ ਹੈ ਜੇ ਇਹਨਾਂ ਨੂੰ ਸਮਝ ਆ ਜਾਵੇ ਤਾਂ।
ਤੇ ਇਹੋ ਜਾਣਾ ਚਾਹੀਦਾ ਹੈ। ਨਹੀਂ ਤੇ ਪੰਜਾਬ ਦਾ ਜੋ ਇਸ ਵੇਲੇ ਹਾਲਤ ਹੈ ਇਸ ਦੇ ਵਿੱਚ ਇਹ ਨਾਪਾਕ ਸਮਝੌਤੇ ਕੰਮ ਨਹੀਂ ਆਉਣਾ ਹੈ। ਗੁਰੂ ਸਾਹਿਬ ਦੇ ਵੇਲੇ ਵੀ ਇਹੀ ਗੱਲ ਸੀ, ਕਾਜ਼ੀ ਹੋਏ ਰਿਸ਼ਵਤੀ ਵੱਢੀ ਲੈ ਕੇ ਹੱਕ ਗਵਾਈ ਤੇ ਰਾਜੇ ਪਾਪ ਕਮਾਮ ਦੇ ਹੈ ਉਲਟੀ ਵਾੜ ਖੇਤ ਕੋ ਖਾਈ। ਤੇ ਤੀਜੀ ਗੱਲ ਭਾਈ ਸਾਹਿਬ ਕਹਿੰਦੇ ਉਸ ਵੇਲੇ ਇਹ ਸੀ, ਪਰਜਾ ਅੰਧੀ ਗਿਆਨ ਵਿਹੋਣ, ਭਾਵੇਂ ਆਏ ਕਥਾਉਂ ਜਾਈ, ਅੱਜ ਗਿਆਨ ਵਿਹੋਣੀ ਪਰਜਾ ਤੇ ਮੌਕਾ ਪ੍ਰਸਤੀਆਂ ਵਾਲੇ ਖੁਦ ਗਰਜ਼ ਰਾਜਨੀਤਿਕ ਆਗੂ ਤੇ ਛੋਟੀਆਂ ਛੋਟੀਆਂ ਬਿਰਤੀਆਂ ਇਹ ਧਾਰਮਿਕ ਸੱਜਣਾ ਵਿੱਚ ਨਾ ਹੋਣ ਤੇ ਇਹ ਨਾਪਾਕ ਸਮਝੌਤੇ ਨਾ ਹੋਣ। ਇਹਦੀ ਜਗ੍ਹਾ ਦੇ ਉੱਤੇ ਜੇ ਧਰਮ ਦੀ ਅਗਵਾਈ ਵਿੱਚ ਉਹ ਜਿਹੜੀ ਨੈਤਿਕਤਾ, ਜਿਹੜਾ ਸੰਜਮ, ਜਿਹੜੀ ਸੁਚੇਤਤਾ ਤੇ ਜਿਹੜੀ ਤਿਆਗ ਭਾਵਨਾ ਚਾਹੀਦੀ ਹੈ ਜੇ ਕਿਤੇ ਉਹ ਆ ਜਾਏ। ਮੈਨੂੰ ਯਾਦ ਹੈ ਜਿਸ ਦਾ ਟੌੜਾ ਹੋਰਾਂ ਨੇ ਆਖਿਆ, ਜਦੋਂ ਮੀਰੀ ਪੀਰੀ ਮਾਰਚ ਅਸੀਂ ਗਵਾਲੀਅਰ ਤੋਂ ਲੈ ਕੇ ਆਏ, 6 ਸਟੇਟਾਂ ਵਿੱਚੋਂ ਨਿਕਲ ਕੇ ਰੱਜ ਕੇ ਮਾਣ ਪਿਆਰ ਦਿੱਤਾ, ਕਈ ਗੱਲਾਂ ਅਣਸੁਖਾਵੀਆਂ ਜੀਆਂ ਹੋਈਆਂ। ਮੈਂ ਆਖਿਆ ਜੀ ਮੈਨੂੰ ਹੁਣ ਤੁਸੀਂ ਨਾ ਸੇਵਾ ਮੁਕਤ ਕਰ ਦਿਓ। ਇੱਥੇ ਬੈਠੇ ਸੀ ਅਸੀਂ ਸਮਾਪਤੀ ਤੋਂ ਬਾਅਦ ਟੌੜਾ ਹੋਰਾਂ ਦੇ ਦਫ਼ਤਰ ਦੇ ਵਿੱਚ, 4-5 ਜਾਣੇ ਸੀ ਅਸੀਂ, ਕਲਕੱਤਾ ਹੋਰ ਵੀ ਬੈਠੇ। ਮੈਂ ਆਖਿਆ ਜੀ ਮੇਰਾ ਮਨ ਨਾ ਥੋੜ੍ਹਾ ਭਰਿਆ ਹੋਇਆ ਅਤੇ ਮੈਨੂੰ ਤੁਸੀਂ ਬਸ ਹੁਣ ਹੋ ਗਿਆ, ਬਹੁਤ ਸੇਵਾ ਮੁਕਤ ਕਰ ਦਿਓ। ਅਤੇ ਉਸ ਵੇਲੇ ਟੌੜਾ ਹੋਰੀ ਇੱਕਦਮ ਤ੍ਰਭਕ ਗਏ ਅਤੇ ਕਹਿੰਦੇ ਵੀ ਇਹ ਤੁਸੀਂ ਗੱਲ ਆਖ ਕਿਵੇਂ ਦਿੱਤੀ। ਉਸ ਵੇਲੇ ਦੇ ਸਾਹ ਹਰਮੀਤ ਸਿੰਘ ਜੀ ਬੋਲ ਸੀ, ਅੱਜ ਤੁਸੀਂ ਫਰਕ ਸਮਝ ਲੈਣਾ ਉਸ ਵੇਲੇ ਦੇ ਉਹਨਾਂ ਲੋਕਾਂ ਦੀ, ਲੀਡਰਾਂ ਦੀ ਸੋਚ। ਕਹਿੰਦੇ ਸਿੰਘ ਸਾਹਿਬ ਜੋ ਕੁਛ ਤੁਸੀਂ ਕਰਦੇ ਪਏ ਹੋ ਨਾ, ਇਹਦਾ ਅਲਟੀਮੇਟ ਰਿਜ਼ਲਟ, ਇਹਦਾ ਲਾਹਾ ਸਾਨੂੰ ਪ੍ਰਾਪਤ ਹੁੰਦਾ ਰਾਜਨੀਤਿਕਾਂ ਨੂੰ। ਕਰਦੇ ਤੁਸੀਂ ਹੋ ਪਰ ਤੁਹਾਡੇ ਕੀਤੇ ਹੋਏ ਦਾ ਲਾਹਾ ਸਾਨੂੰ ਰਾਜਨੀਤਿਕਾਂ ਨੂੰ ਮਿਲਦਾ। ਅਤੇ ਯਾਦ ਰੱਖਿਓ ਸੁਪਨੇ 'ਚ ਵੀ ਜਿੰਨਾ ਚਿਰ ਤੱਕ ਮੇਰੇ ਕੋਲ ਸਮਰੱਥ ਹੈ, ਮੇਰੇ ਕੋਲੋਂ ਆਸ ਨਾ ਰੱਖਿਓ ਕਿ ਮੇਰੀ ਕਲਮ ਰਾਹੀਂ ਤੁਹਾਨੂੰ ਸੇਵਾ ਮੁਕਤੀ ਕੀਤੀ ਜਾ ਸਕਦੀ ਹੈ, ਕਿਉਂਕਿ ਤੁਹਾਡੇ ਰਾਹੀਂ ਸਾਨੂੰ ਲਾਭ ਮਿਲਦਾ। ਇਹ ਉਸ ਵੇਲੇ ਦੀ ਸੋਚ ਸੀ ਅਤੇ ਅੱਜ ਦੀ ਸੋਚ, ਬਸ ਇੱਥੇ ਹੀ ਫਰਕ ਹੈ। ਇਹ ਨਾਪਾਕ ਸਮਝੌਤੇ ਬੰਦ ਹੋ ਜਾਣ ਅਤੇ ਇੱਕ ਦੂਜੇ ਦਾ ਮਾਣ ਤਾਣ ਰੱਖਦੇ ਹਾਂ, ਇਹ ਪ੍ਰਾਪਤੀਆਂ ਕਿਸੇ ਨਾ ਕਿਸੇ ਨੇ ਤੇ ਪਦਵੀਆਂ ਹੰਢਾਉਣੀਆਂ ਹੀ ਹੁੰਦੀਆਂ ਨੇ, ਜ਼ਿੰਮੇਵਾਰੀਆਂ ਨਿਭਾਉਣੀਆਂ ਹੁੰਦੀਆਂ ਨੇ। ਅੱਜ ਪੰਜਾਬ ਨੂੰ ਫਿਰ ਉਹੋ ਜਿਹੇ ਤਿਆਗੀ ਭਾਵਨਾ ਵਾਲੇ ਆਗੂਆਂ ਦੀ ਅਕਾਲੀ ਦਲ ਦੇ ਰਾਹੀਂ ਲੋੜ ਹੈ। ਅਕਾਲੀ ਦਲ ਇੱਥੇ ਉਸ ਰੂਪ ਦੇ ਵਿੱਚ, ਜਿੱਦਾਂ ਤੁਸੀਂ ਵਾਰ ਵਾਰ ਆਪਣੀਆਂ ਮੀਟਿੰਗਾਂ ਵਿੱਚ ਵੀ ਜ਼ਿਕਰ ਕਰਦੇ ਹੁੰਦੇ ਹੋ, ਆਪਣੀ ਚਰਚਾ ਵਿੱਚ ਵੀ, ਉਹ ਭਾਵਨਾ ਜੇ ਇਹ ਲੋਕ ਸਮਝ ਸਕਣ, ਕੁਝ ਤਿਆਗ ਦਿਖਾ ਸਕਣ, ਕੁਝ ਆਪਣੀ ਖੁਦਗਰਜ਼ੀ ਨੂੰ ਛੱਡ ਸਕਣ ਤੇ ਮਾਹੌਲ ਸੁਖਾਵਾਂ ਬਣ ਸਕਦਾ ਹੈ। ਤਖ਼ਤ ਸਾਹਿਬਾਨ ਰਾਹੀਂ ਵੀ ਬਹੁਤ ਕੁਛ ਮਾਣ ਕਰਨ ਯੋਗ, ਯਾਦਗਾਰੀ ਕੀਤਾ ਜਾ ਸਕਦਾ ਹੈ ਜੀ। ਬਹੁਤ ਬਹੁਤ ਮਿਹਰਬਾਨੀ ਸਿੰਘ ਸਾਹਿਬ, ਤੁਸੀਂ ਟਾਈਮ ਦਿੱਤਾ। ਧੰਨਵਾਦ ਤੁਹਾਡਾ, ਤੁਸੀਂ ਸੰਗਤਾਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ। ਮੈਨੂੰ ਨਹੀਂ ਪਤਾ ਕਿੰਨਾ ਕੁ ਗੱਲ ਆਪਾਂ ਜੋ ਕਰ ਸਕੇ, ਪਰ ਤੁਸੀਂ ਮਾਣ ਦਿੱਤਾ, ਬਹੁਤ ਧੰਨਵਾਦ ਤੁਹਾਡਾ। ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।